distinguished guests and my dear students, let us relish the success of our NCC camp and Founders Day of Maharishi Markandeshwar University. ਅੱਜ ਤਾਂ ਮਜ਼ੇ ਹੀ ਆ ਗਏ ਮਿਸਟਰ ਦੀਪ। ਹਾਂ ਤੁਸੀਂ ਚਲੋ। ਮੈਂ ਮੇਰਾ ਨਾਮ ਸੁਦੇਸ਼ ਸ਼ੁਕਲਾ ਹੈ। ਪਿਆਰ ਨਾਲ ਲੋਕ ਮੈਨੂੰ ਸ਼ੁਕੀਨ ਸ਼ੁਕਲਾ ਕਹਿੰਦੇ ਨੇ। ਮੈਂ ਮਲੋਡੀ ਮੇਕਰਸ ਮਿਊਜ਼ਿਕ ਕੰਪਨੀ ਦਾ MD ਹਾਂ। ਮੇਰੀ ਬੇਟੀ ਰਿੰਪਲ ਤੁਹਾਡੇ ਨਾਲ ਪੜ੍ਹਦੀ ਹੈ ਜੀ। ਤੁਸੀਂ ਰਿੰਪਲ ਦੇ ਡੈਡ ਹੋ? ਬਹੁਤ ਨਾਈਸ ਕੁੜੀ ਹੈ ਜੀ। ਯੈਸ ਯੈਸ, ਥੈਂਕ ਯੂ ਥੈਂਕ ਯੂ। ਰਿੰਪਲ ਅਕਸਰ ਤੁਹਾਡੀ ਆਵਾਜ਼ ਦੀ ਤਾਰੀਫ ਕਰਦੀ ਰਹਿੰਦੀ ਹੈ, ਲੇਕਿਨ ਅੱਜ ਆਪਣੀ ਕੰਨੀ ਸੁਣ ਕੇ ਮੈਨੂੰ ਮਹਿਸੂਸ ਹੋ ਰਿਹਾ ਕਿ ਕੁਝ ਗਲਤ ਨਹੀਂ ਕਹਿੰਦੀ ਸੀ। ਥੈਂਕ ਯੂ ਜੀ। ਕਦੇ ਸੁਪਨਾ ਵੇਖਿਆ ਪੰਜਾਬ ਦੇ ਇੱਕ ਬਹੁਤ ਵੱਡੇ ਗਾਇਕ ਬਣਨ ਦਾ? ਜੀ, ਗਾਇਕ ਬਣਨ ਦਾ ਸੁਪਨਾ ਤੇ ਮੈਂ ਬਚਪਨ ਤੋਂ ਹੀ ਵੇਖਦਾ ਆ ਰਿਹਾ ਜੀ। ਲੇਕਿਨ ਕਹਿੰਦੇ ਨੇ ਨਾ, ਗਾਇਕੀ ਦੇ ਘਰ ਬੜੀ ਦੂਰ ਨੇ। ਆਪ ਦੇ ਪੈਸੇ ਨਾਲ ਰਿਕਾਰਡਿੰਗ ਕਰੋ, ਪਬਲਿਸਿਟੀ ਕਰੋ, ਇਹ ਸਭ ਤੂੰ ਮੇਰੇ ਉੱਤੇ ਛੱਡ ਦੇ। ਸੁਦੇਸ਼ ਸ਼ੁਕਲਾ ਨੇ ਜਿਸ ਵੀ ਨਵੇਂ ਸਿੰਗਰ ਦੇ ਸਿਰ ਤੇ ਹੱਥ ਰੱਖਿਆ, ਉਹਨੂੰ ਅਸਮਾਨ ਦੀ ਬੁਲੰਦੀਆਂ ਤੇ ਚੜਾ ਦਿੱਤਾ। ਤੇਰੇ ਗਲੇ 'ਚ ਸੁਰ ਹੈ ਤੇ ਹੀਰੇ ਦੀ ਪਹਿਚਾਣ ਕਰਨੀ ਮੈਨੂੰ ਬਹੁਤ ਚੰਗੀ ਤਰ੍ਹਾਂ। ਇਹ ਮੇਰਾ ਕਾਰਡ, ਜਦ ਮਰਜ਼ੀ ਆ ਕੇ ਕੰਟਰੈਕਟ ਸੈਂਡ ਕਰ ਲਈ। ਥੈਂਕ ਯੂ ਸੋ ਮਚ ਸਰ। ਹਾਏ ਰਾਜਦੀਪ। ਹਾਏ। ਐਂਡ ਆਰ ਯੂਜੁਅਲ ਯੂ ਲੁਕਿੰਗ ਲਵਲੀ। ਥੈਂਕ ਯੂ ਰਿੰਪਲ। ਮੇਰੇ ਡੈਡੀ ਨੂੰ ਮਿਲੇ? ਜੀ। ਹਾਂ ਬੇਟੇ, ਮਿਲੇ ਤਾਂ ਗੱਲਬਾਤ ਵੀ ਹੋ ਗਈ।
फिर डैडी कदों कर रहे हैं रिकॉर्डिंग ऐसी राजदीप दी पहली कैसेट दी? बहुत जल्द बेटे, बहुत जल्द। मिस्टर राजदीप, अगर प्रोफेशनल सिंगर बनना चाहते हो ना, आज तो रियाज शुरू कर दो। जी। And meet me in my office. Definitely sir. Okay, good luck. Thank you sir. चलिए बेटे। Okay, राजदीप, बड़ा सिंगर बन के मैं भूलना चाहिए। किहो जी गल करी नहीं, तेरा एहसान ते मैं जिंदगी पार नहीं भूलना। तेनू पता नहीं तू मेरी किन्नी वड्डी मदद कीती है। एहसान, परसों तू मेरी बर्थडे पार्टी ते आके चुका दी। एंड नो बहानेबाजी, नो एक्सक्यूजेस, यू हैव टू कम। आई विल डेफिनेटली कम। बाय बाय, टेक केयर। चलो डैडी। गुलाब, की गल है? इत्थे कल्ली बैठी है ते मैं तेनू ऑडिटोरियम विच लब्भी जांदा सी। की हो रहा सी? रिंपल बड़ा चैक रही सी। अच्छा, वेख लिया तू, ताही मैं सोचा इधर रुस के क्यों बैठी है। रिंपल ता बस इन्ना पूछ रही सी कि मेरे घर सेरा बन के कदों आ रहे हो। फिर कोई कोई डेट फिक्स? ले, डेट ता तू ही फिक्स करेंगी। मैं? हम आपके हैं कौन? सोनियो, जे रब माइंड ना करे ता तुहानू अपना रब मान लो। प्लीज रब्बा इन्हू माफ करी, इन्हू पता नहीं की कह रहे हैं। अच्छा गुलाब, तेनू खुशखबरी दवा की? रिंपल दे डैड ना बहुत ही छेती मेरी रिकॉर्डिंग कराने वाले हैं। रियली? आई लव यू राज। लव यू टू गुलाब। आए हाय, बड़ी पपियां जफियां हो रही हैं ने। ਤੁਸੀਂ ਦੋਨੋਂ ਨਹੀਂ ਸੁਧਰ ਸਕਦੇ। ਪ੍ਰੀਤੀ, ਤੈਨੂੰ ਪਤਾ ਹੈ ਇੱਕ ਬਹੁਤ ਵੱਡੀ ਮਿਊਜ਼ਿਕ ਕੰਪਨੀ ਨੇ ਰਾਜ ਦੀ ਪਹਿਲੀ ਕੈਸਟ ਦੀ ਰਿਕਾਰਡਿੰਗ ਲਈ ਹਾਂ ਕਰ ਦਿੱਤੀ ਹੈ। ਅੱਛਾ, ਕੰਗ੍ਰੈਚੁਲੇਸ਼ਨ। ਥੈਂਕ ਯੂ ਜੀ। ਇਹ ਹੱਥਾਂ ਨੇ ਗਲੇ ਮਿਲ ਕੇ ਵਧਾਈ ਦੇਣ ਦਾ ਟਾਈਮ ਹੈ। ਹਾਏ, ਠੰਡ ਪੈ ਗਈ ਅੱਜ, ਪਤਾ ਲੱਗਿਆ ਮੈਨੂੰ ਤੂੰ ਕਿਉਂ ਸਾਰਾ ਦਿਨ ਬਾਂਦਰੀ ਦੇ ਬੱਚੇ ਵਾਂਗੂ ਇੰਨਾ ਚਿੰਬੜੀ ਰਹਿੰਦੀ ਹੈ। ਚੱਲ ਪਰੇ ਹਟ, ਬੜੀਆਂ ਹੋ ਗਈਆਂ ਵਧਾਈਆਂ। ਨਾਲੇ ਆਪਣੇ ਉਸ ਪਾਵੇ ਜੀ ਨੂੰ ਪਾਣਾ ਜੱਫੀ ਜਿਹੜਾ ਤੇਰੇ ਵਾਸਤੇ ਸੋਨੇ ਦੀ ਅੰਗੂਠੀ ਬਣਾਈ ਕਰਦਾ। ਲੈ, ਯਾਦ ਕੀਤਾ ਨਹੀਂ ਕਿ ਆ ਗਿਆ ਤੇਰਾ ਪਾਵਾ। ਥੈਂਕ ਯੂ ਗੁਲਾਬ ਜੀ, ਤੁਸੀਂ ਮੇਰੀ ਸਿਫਾਰਿਸ਼ ਕੀਤੀ। ਲਿਆਓ ਪ੍ਰੀਤੀ ਜੀ, ਉਂਗਲ ਅੱਗੇ ਕਰੋ ਕਰੀਅਰ ਰਿੰਗ ਸੈਰੇਮਨੀ। ਵੇ ਤੂੰ ਪਰੇ ਮਰ ਜਾ ਕੇ। ਨਹੀਂ ਜੀ, ਮਰਾਂਗਾ ਤਾਂ ਮੈਂ ਤੁਹਾਡੇ ਤੇ। ਤੁਸੀਂ ਦੱਸੋ ਮੇਰੇ 'ਚ ਕਮੀ ਕੀ ਹੈ? ਤੇਰੇ 'ਚ ਕੈਲਸ਼ੀਅਮ ਦੀ ਕਮੀ ਹੈ ਤੇਰੇ 'ਚ। ਕੋਈ ਗੱਲ ਨਹੀਂ, ਮੈਂ ਅੱਜ ਹੀ ਕੈਲਸ਼ੀਅਮ ਦੀਆਂ ਗੋਲੀਆਂ ਲੈਣੀਆਂ ਸ਼ੁਰੂ ਕਰ ਦਿੰਦਾ। ਹੋਰ ਡਿਮਾਂਡ ਹੈ ਕੋਈ? ਨਾ ਯਾਰ, 2 ਘੰਟੇ ਤੁਹਾਡੇ ਕੋਲ, ਸਿਰਫ 2 ਘੰਟੇ ਨੇ। ਮੇਰੀ ਨੌਕਰੀ ਦਾ ਸਵਾਲ ਹੈ, ਤੁਹਾਨੂੰ ਤਾਂ ਪਤਾ ਵਾਰਡਨ ਕਿੰਨੀ ਸਖਤ ਹੈ। ਪਤਾ ਮੈਨੂੰ, ਜਾ ਛੇਤੀ ਭੇਜ, ਜਾ ਭੇਜਣਾ। ਚਲੋ ਛੇਤੀ ਬਹਿ, ਕਿਤੇ ਤੇਰੀ ਵਾਰਡਨ ਆ ਗਈ ਨਾ ਤਾਂ ਪਾਰਟੀ ਇੱਥੇ ਹੀ ਮੁੱਕ ਜੂ। ਪਰ ਮੈਂ ਡਰੈਸ ਚੇਂਜ ਕਰਨੀ ਹੈ। We'll be right back.
मार निशाना नी जे शौक निशाने बाजी दा दिल ते मार निशाना नी जे शौक निशाने बाजी दा आ गए गुलाब तेन पूर्ण माशी दा चन्न विखाई दे रहा ना हां आज उस चांद दे सामने मैं अपने इस चांद तो कुछ वादे लेना चाहना की वादे अच्छा मेरे पीछे पीछे बोल मैं इस चांद नूं हाजिर नाजिर जान के तेनू ये वादा करती हूँ हुन बोल भी ना मैं इस चांद नूं हाजिर नाजिर जान के ये वादा करनी हूँ कि मैं हर सुख दुख विच हर गमी खुशी विच तेरा साथ दवांगी कि मैं हर सुख दुख विच हर खुशी गमी विच तेरा साथ दवांगी ते मेरा तन मन सिर्फ तेरा है ते हमेशा तेरा ही रहेगा मेरा तन मन सिर्फ तेरा है ते हमेशा तेरा ही रहेगा मैं हमेशा खाना तेनु अपने हाथा नाल खवावांगी मैं हमेशा तेनु खाना अपने हाथा नाल खवावांगी ते मैं कदे तेरे नाल नहीं लड़ांगी ते मैं अच्छा मैं कल खाना बना के बैठी हुआ ते तुसी राती 12 बजे आओ मैं लड़ाई नहीं करांगी ए किवें हो सकता है अच्छा एक गल दस तू मेरे नाल लड़ेंगी किवें तुसी पहला लेट आओ अच्छा मान रात दे 12 बजे ने ते मैं हुने हुने आ ते मैं आके कहना गुलाब मेनू बहुत भूख लगी है मेरे लिए रोटी ला दे सुनो जी मैं शामी 7 बजे तो भुखड़ पानी खाना बना के बैठी हां तुसी इतना लेट क्यों आए ओ गुलाब रिकॉर्डिंग ना काफी लेट खत्म हुई स्टूडियो विच लाइट चली गई थी ਤੇ ਉਹ ਤੋਂ ਬਾਅਦ ਇੱਕ ਦੋ ਫਰੈਂਡਸ ਮਿਲ ਗਏ ਉਹ ਕਹਿੰਦੇ ਇੱਕ ਪੈਗ ਲਾ ਕੇ ਜਾਇਓ ਉਹਦੇ ਕਰ ਹਾਂ ਤੁਸੀਂ ਦਾਰੂ ਪੀ ਕੇ ਆਇਓ ਜਾਓ ਮੈਂ ਨਹੀਂ ਬੋਲਦੀ ਸੌਰੀ ਗੁਲਾਬ ਇੱਕ ਵਾਰੀ ਵੇਖ ਤਾਂ ਸਹੀ ਗੁਲਾਬ ਇੱਕ ਵਾਰੀ ਮਾਫ ਕਰ ਦੇ ਅੱਛਾ ਗੱਲ ਦੱਸ ਪੱਪੂ ਤੇ ਨਿੱਕੀ ਕਿੱਥੇ ਨੇ ਪੱਪੂ ਤੇ ਨਿੱਕੀ ਉਹ ਕੌਣ ਨੇ ਆਪਣੇ ਦੋ नन्हे मुन्ने बच्चे और कौन आई लव यू गुलाब आई लव यू राज मैंने सुनाई नहीं देता उच्ची बोल आई लव यू राज ਨਹੀਂ ਗੁਲਾਬ ਇੰਨਾ ਉੱਚੀ ਬੋਲ ਕਿ ਪੂਰਨ ਮਾਸੀ ਦਾ ਜੇ ਚੰਨ ਵੀ ਸਿਰ ਹਿਲਾ ਕੇ ਸਾਡੇ ਪਿਆਰ ਨੂੰ ਤਸਦੀਕ ਕਰ ਦੇਵੇ ਰਾਜ ਤੁਸੀਂ ਨਸ਼ੇ ਵਿੱਚ ਹੋ ਹੇਠਾਂ ਉਤਰ ਆਓ ਮੈਂ ਕਹਾਂਗੀ ਨਹੀਂ ਗੁਲਾਬ ਪਹਿਲਾਂ ਉੱਚੀ ਬੋਲ ਆਈ ਲਵ ਯੂ ਰਾਜਦੀਪ ਮੈਂ ਕਹਾਂਗੀ ਪਰ ਪਲੀਜ਼ ਤੁਸੀਂ ਹੇਠਾਂ ਉਤਰ ਆਓ
गुलाब, I'm sorry. Sorry, गुलाब. Sorry, गुलाब. मैं तेनु बहुत प्यार करनी है राज. मेरिया पावे चम दिया जुत्तियां बना के पालवी, पर जिंदगी दिया राहां विच कदे मैनु कल्ले छड़ के ना जाए. अच्छा हुण मैनु माफ भी कर दे. एग्जाम के हो जाए होया वधिया तो आड़ा मेरा पास हो गया बस ते तेरा प्रीति जी हो जाए पढ़िया सी ओ हो जाए कर रहा है ले आ गया तेरा पावा जी चंगा पला ठीक ठाक होके आया फिर आ गया प्रीति जी उस इम्तिहान चो चाहे मैं पास होवां जां ना पर तुहाडे प्यार दे इम्तिहान चो मैं जरूर पास होवांगा जी इन्नी मेरी गारंटी है यार छोटू एक गल दस तू प्रीति दी हाइट है 5 फुट 7 इंच ते तेरी है 2 फुट 3 इंच तुहाडे दोवां दी एडजस्टमेंट किवें होऊ समझिया समझ गया वीर जी तुहाडी गल देखो प्रीति जी ब्याह तों बाद थोड़ा बहुत कोऑपरेट तां ਤੁਹਾਨੂੰ ਵੀ ਕਰਨਾ ਪਊਗਾ ਨਾ ਸਮਝ ਗਏ ਨਾ ਵੇ ਤੂੰ ਪਰੇ ਮਰ ਜਾ ਕੇ ਦੇਖੋ ਪ੍ਰੀਤੀ ਜੀ ਚੰਗਾ ਜੇ ਤੇਰੀ ਇਹੀ ਮਰਜ਼ੀ ਹੈ ਨਾ ਤੇ ਇੱਕ ਵਾਰੀ ਆਖਰੀ ਗੱਲ ਸੁਣ ਜਾ ਨੇੜੇ ਆ ਕੇ ਉੱਥੋਂ ਹੀ ਬਕਵਾਸ ਕਰ ਕੀ ਕਹਨੇ ਨਹੀਂ ਇੱਕ ਵਾਰ ਪਲੀਜ਼ ਇੱਕ ਵਾਰ ਨੇੜੇ ਆ ਕੇ ਚੱਲ ਸੁਣ ਲੈ ਨਾ ਜਾ ਕੇ ਵਿਚਾਰੇ ਦੀ ਆਖਰੀ ਫਰਮਾਇਸ਼ ਕਿਉਂ ਛੋਟੂ ਤੇ ਚਿੱਤਰ ਪਾਉਣਾ ਚਾਹਨੀ ਹੈ ਹਾਂ ਬੱਕ ਪ੍ਰੀਤੀ ਜੇ ਤੈਨੂੰ ਉਂਝ ਮੇਰਾ ਪਿਆਰ ਕਬੂਲ ਨਹੀਂ ਤਾਂ ਫਿਰ ਮੈਂ ਤੇਰਾ ਭਰਾ ਬਣ ਕੇ ਭੈਣ ਦਾ ਪਿਆਰ ਤੇ ਲਾਈ ਸਕਦਾ ਨਾ ਠੀਕ ਹੈ ਅੱਜ ਤੋਂ ਆਪਾਂ ਭੈਣ ਭਰਾ ਤੇ ਇੱਕ ਵਾਰ ਗਲੇ ਤਾਂ ਮਿਲ ਸਕਦਾ ਨਾ ਹਾਂ ਹਾਂ ਕਿਉਂ ਨਹੀਂ ਪ੍ਰੀਤੀ ਇਹ ਤਾਂ ਤੈਨੂੰ ਪਤਾ ਮੈਂ ਤੈਨੂੰ ਭੈਣ ਬਣਾਇਆ ਪਰ ਦੇਖਣ ਵਾਲੇ ਤਾਂ ਇਹ ਸੋਚਦੇ ਹੋਣੇ ਕਿ ਛੋਟੂ ਨੇ ਕਿਹਾ ਪੀਸ ਪਟਾਇਆ ਫਿਰ ਬਸ ਭਰਾਵਾ ਬਹੁਤ ਹੋ ਗਿਆ ਪਿਆਰ ਹਾਏ ਨਾ ਠਾ ਪ੍ਰੀਤੀ ਹਾਂ ਬੋਲ ਅੱਜ ਤੇ ਤੂੰ ਮੇਰੀ ਦੀਦੀ ਤੇ ਮੈਂ ਤੇਰਾ ਭਰਾ ਤੇ ਆਪਣਾ ਖਿਆਲ ਰੱਖੀ ਜੇ ਤੈਨੂੰ ਕਿਸੇ ਨੇ ਚੰਗਾ ਮਾੜਾ ਕਿਹਾ ਨਾ ਤੇ ਹਮੇਸ਼ਾ ਯਾਦ ਰੱਖੀ ਕਿ ਤੇਰਾ ਵੀਰ ਤੇਰੇ ਨਾਲ ਆ ਪ੍ਰੀਤੀ ਕਿਉਂਕਿ ਮੈਂ ਤਾਂ ਰੋਟੀ ਵੀ ਗੰਡਾਸੀ ਤੇ ਧਰ ਕੇ ਖਾਣਾ ਚੰਗਾ ਚਲੋ ਚੱਲੀਏ ਪ੍ਰੀਤੀਏ ਭੈਣ ਤਾਂ ਤੈਨੂੰ ਬਣਾ ਲਿਆ ਪਰ ਦਿਲ ਚੋਂ ਮੈਂ ਨਹੀਂ ਜਾਣੀ ਕੀ ਹਾਲ ਹੈ ਤੇਰਾ ਦੋ ਦਿਨ ਹੋ ਗਏ ਕਾਲਜ ਬੰਦ ਹੋਏ ਨੇ ਆਜੋ ਉਹਨੇ ਕੀ ਗੱਲ ਵੀਰੇ ਕਰ ਉਹਨੂੰ ਜੀ ਨਹੀਂ ਕਰਦਾ ਜਦ ਮੈਂ ਤੈਨੂੰ ਦੱਸਾਂਗਾ ਨਾ ਕਿ ਮੈਂ ਦੋ ਦਿਨ ਕੀ ਕੀਤਾ ਤੂੰ ਬਹੁਤ ਹੈਰਾਨ ਹੋਵੇਂਗੀ ਕੀ ਕੀਤਾ ਆ ਗਿਆ ਮੇਰਾ ਚੰਨ ਤੇਰੀ ਪੈਨਾਮਾ ਜਿਉਂਦਾ ਨਾ ਮੇਰਾ ਸ਼ੇਰ ਮੇਰਾ ਲਾਲ ਮੇਰਾ ਬੱਚਾ ਕੀ ਹਾਲ ਹੈ ਮਾਂ ਵਧੀਆ ਆਜਾ ਆਜਾ ਲੰਘਿਆ ਨਹੀਂ ਮਾਂ ਵੀਰੇ ਕਹਿੰਦਾ ਸੀ ਨਾ ਮੇਰੇ ਲਈ ਗਿਫਟ ਲੈ ਕੇ ਆਉਂਗਾ ਕੀ ਗਿਫਟ ਲੈ ਕੇ ਆਇਆ ਪਹਿਲਾਂ ਤੁਸੀਂ ਦੋਵੇਂ ਆਪਣੀਆਂ ਅੱਖਾਂ ਬੰਦ ਕਰੋ ਕੀ ਪਾਗਲਪਨ ਹੈ ਚੱਲ ਮਾਂ ਕਰ ਵੀ ਲੈਣਾ ਅੱਖਾਂ ਬੰਦ ਮਾਂ ਕਰੋ ਨਾ ਪਲੀਜ਼ ਲੈ ਵੀਰੇ ਅੱਖਾਂ ਖੋਲ ਲਵਾਂ ਖੋਲ ਲਵਾਂ ਆਪਣਾ ਬੋਨਟ ਤੇ ਬੰਦ ਕਰ ਇਹ ਹੈ ਤੁਹਾਡੀ ਨੂੰ ਤੇ ਇਹਦੀ ਪਾਪੀ
मेरी नू भाभी मां हम तुसी सानू दोनों अंदर आने की इजाजत दोगे या नहीं सिमरन जा सरों का तेल लेके आ मेरी नू ने पहली बार घर पैर रखना है जा जा जल्दी कर मैनू शगन भी पाना चाहिए तुसी इत्थे रुको मैं हुणे आई लगता है मां ने तेनू पास करता लै पुत्त चुन्नी अगे कर मां एक ही गल मेरा मुंह नहीं मीठा करो ले तू भी मुंह मीठा कर जा मां रुक मेनू भी तो मिलन दे भाभी ना मिले हाय कितनी सोनी भाभी है मेरी चल पुत्तर अंदर चल चल भाभी पर दस तो दिंदा पुत्तर नू नू नाल लेके आए खाना खाना पसंद बना के रख दे मां गुलाब सेवा करौन नहीं सेवा करन ले आई तुसी एदे तो रोटियां बनवाओ सब्जियां बनवाओ ते चाडू पोचा करो अगर तुसी इनू पास करता फिर असी ब्याह करांगे ते अगर नहीं कीता ते गुलाब अपने घर खुश ते असी अपने घर चल कमला जा हाय एक गोरे गोरे मलूक जे हाथी किते रोटियां बनाउन नू ने या झाड़ू पोचा लाउन वास्ते मैं ते अपने भाभी नू रेशमी पटोले वांगू रखांगी माँ जी मैं कुछ हेल्प करा नहीं तीए तुसी बैठो गल्ला बाता करो थोड़ा जा हलवा बना लगी हां तोड़ा मुंह मीठा करा ले हां सच तीए एक गल पूछनी सी तेरे कोलो तेरे मम्मी डैडी नु पता है तोड़े इस फैसले दे बारे च किते ओ ए नहीं नहीं माँ जी मैं आज तक जो कुछ भी मम्मी डैडी कोलो मंगया है उन्होंने कदी इनकार नहीं किया बस मैं पिंड जांदे ही उन्होंने अपना फैसला सुना दवांगी उन्होंने भी राज नु मिलके बहुत चंगा लगना है चंगा पुत्र रब हमेशा तेरे नाल रहे तू चल मैं ले पुत्र तुसी शुरू करो नहीं माँ जी तुसी भी बैठो मैं ते खाना फिर खावांगी पहला ब्याह दी तारीख पक्की करो असी ब्याह कर लांगे लेकिन तेरे ब्याह तो एक महीना बाद ठीक है अच्छा ने काम कर की रोटी खा ले वीरे ए तो कोई गल ना हो सतनाम सच्च बादशाह वाहेगुरु तू सतनाम सच्च बादशाह वाहेगुरु मैं करे वाहेगुरु सच्च बादशाह चंगा पुत्र तुसी आराम करो सवेर दे निकले हो थक गए होगे राजू पै गया हाँ माँ गुलाब जब तू सिमरन ते माँ सो जान गया तो हौली जेत बुआ खोल के बाहर आ जा Thank you.
फड़िए कल आए अंबरा दे रंग फड़िए ओ गोरा गोरा चंद फड़िए जेड़ी चन्न विच चरखा कत दिसी चल आयो दी कोई तंद फड़िए सब सो नजारे फड़ लइए सो नजारे फड़ लइए जे पहली बार साडे घर आई है मैं ते तेनू अपनी नू मान ही लिया अगे रब की मर्जी जो उसनू मंजूर है रब्बा पिनिया का डब्बा तो भूल ही गई हाय पाबी एक दिन होर रुक जाना नहीं सिमरन गुलाब नू आज जाने पैना ये सिर्फ एक दिन का झूठ बोल के इत्थे आई सी अच्छा ਵੀਰੇ ਕੀ ਝੂਠ ਬੋਲਿਆ ਸੀ ਇਹਨੂੰ ਹੀ ਪੁੱਛ ਲੈ ਇਹ ਕਹਿ ਕੇ ਆਈ ਸੀ ਕਿ ਇਹਦੀ ਸਹੇਲੀ ਨੂੰ ਮੁੰਡੇ ਵਾਲੇ ਵੇਖਣ ਆ ਰਹੇ ਨੇ ਤੇ ਉਹ ਚਾਹੁੰਦੀ ਹੈ ਕਿ ਉਸ ਘੜੀਏ ਉਹਦੇ ਨਾਲ ਰਹੇ ਹਾਏ ਭਾਬੀ ਐਡਾ ਵੱਡਾ ਝੂਠ ਹਾਏ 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 ਧੀ ਆ ਕਰਦੀਆਂ ਬਣੀਆਂ ਪਿੰਨੀਆਂ ਨੇ ਆਪਣੀ ਮਾਂ ਨੂੰ ਕਹੀਂ ਕਿ ਤੇਰੀ ਸੱਸ ਨੇ ਆਪਣੇ ਹੱਥਾਂ ਨਾਲ ਬਣਾ ਕੇ ਦਿੱਤੀਆਂ ਨੇ ਲਿਆ ਭਾਬੀ ਵਿੱਚ ਰੱਖ ਦੇਵਾਂ ਦੇ ਮੈਂ ਪਾ ਦਿੰਦਾ ਚੰਗਾ ਲੇਟ ਨਾ ਹੋਵੋ ਘਰ ਪਹੁੰਚ ਦੇ ਛੇਤੀ ਛੇਤੀ ਖੁਸ਼ਖਬਰੀ ਸੁਣਾ ਦੇ ਦੀਪੇ ਜਾਂ ਬੱਸ ਚੜਾਇਆ ਹੁਣੇ ਛੱਡਣ ਲੈ ਭਾਬੀ ਮੈਂ ਹੁਣੇ ਗਲੀ 'ਚ ਵੇਖ ਕੇ ਆਵਾਂ ਕਿਤੇ ਕੋਈ ਚੰਦਰਾ ਮੱਥੇ ਨਾ ਲੱਗ ਜਾਵੇ ਹਾਏ ਹਾਏ ਭਾਬੀ ਰੁਕ ਜਾ ਹਾਏ ਹਾਏ ਮਾਂ ਜੈ ਵੱਡੀ ਦਾ ਗੋਰਾ ਗੱਪੀ ਗਲੀ 'ਚ ਤੁਰਿਆ ਆ ਰਿਹਾ ਓਏ ਤੁਰਿਆ ਆਉਂਦਾ ਨਹੀਂ ਗੋਰਾ ਤਾਂ ਕੁੜੀਏ ਪਹੁੰਚ ਗਿਆ ਨਾਲੇ ਹੁਣ ਤੂੰ ਵੀ ਮੈਨੂੰ ਗੋਰਾ ਗੱਪੀ ਕਹਿਣ ਲੱਗ ਪਈ ਓਏ ਮੈਂ ਤਾਂ ਗਊ ਦੀ ਪੂਛ ਨੂੰ ਫੜ ਕੇ ਸਹੁੰ ਖਾਣ ਨੂੰ ਤਿਆਰ ਹਾਂ ਜੇ ਕਦੇ ਗੱਪ ਮਾਰੀ ਹੋਵੇ ਇਹ ਤਾਂ ਪਿੰਡ ਵਾਲੇ ਐਵੇਂ ਸਾਲੇ ਬਕਵਾਸ ਕਰਦੇ ਰਹਿੰਦੇ ਆ
ਓਏ ਉਹ ਤਾਂ ਬਾਹਰ ਮੈਂ ਬੰਬੂ ਕਾੜ ਵੇਖ ਕੇ ਸਮਝ ਗਿਆ ਸੀ ਕਿ ਸਾਡਾ ਯਾਰ ਦੀਪਾ ਆਇਆ ਹੋਇਆ। ਹੋਰ ਸੁਣਾ ਗੋਰਿਆ, ਕੀ ਹਾਲ ਹੈ? ਹਾਲ ਵੀ ਦੱਸ ਦਿਆਂਗੇ। ਨਾ ਟਲਿਆ, ਚੜਾ ਤਾਂ ਟਿੱਬਿਆਂ ਤੇ ਪਾਣੀ, ਪਰ ਪਹਿਲਾਂ ਤੂੰ ਦੱਸ ਇਹ ਬੀਬਾ ਕੌਣ ਆ? ਮੈਂ ਸਿਆਣੀ ਨੀ। ਇਹ ਦੀਪ ਨਾਲ ਪੜ੍ਹਦੀ ਹੈ ਕਾਲਜ ਵਿੱਚ। ਮੈਨੂੰ ਤਾਂ ਕੱਲ ਹੀ ਪਤਾ ਲੱਗ ਗਿਆ ਸੀ, ਤੋਤੀ ਨੇ ਦੱਸਿਆ ਸੀ ਕਿ ਤੇਰਾ ਯਾਰ ਕੋਈ ਵਧੀਆ ਜਿਹਾ ਪੀਸ ਬਿਠਾਈ ਆਉਂਦਾ ਸੀ ਬੰਬੂ ਕਾਰਡ ਤੇ। ਬਕਵਾਸ ਨਾ ਕਰ, ਆਹੋ ਕਦੇ ਤਾਂ ਸਿੱਧੀ ਗੱਲ ਕਰ ਲਿਆ ਕਰ। ਸਾਡੀਆਂ ਤਾਂ ਹੁਣ ਸਿੱਧੀਆਂ ਵੀ ਪੁੱਠੀਆਂ ਹੀ ਲੱਗਣੀਆਂ। ਵੇ ਗੋਰਿਆ, ਮੈਨੂੰ ਪਤਾ ਲੱਗਿਆ ਤੂੰ ਨੇਪਾਲ ਬਿਹਾਰ ਚੋਂ ਜਨਾਨੀਆਂ ਲਿਆ ਕੇ ਵੇਚਦਾ ਆਪਣੇ ਪਿੰਡ ਵਿੱਚ। ਨਾ ਫਿਰ ਕੋਈ ਮਾੜਾ ਕੰਮ ਕਰਦਾ, ਮੈਂ ਤਾਂ ਚਾਈਨਾ ਤੋਂ ਲਿਆ ਕੇ ਵੀ ਵੇਚਣੀਆਂ ਸੀ, ਸੁਣਿਆ ਕਹਿੰਦੇ ਹੰਢਦੀਆਂ ਨਹੀਂ, ਜਲਦੀ ਸੱਲ ਮੁੱਕ ਜਾਂਦੇ ਆ। ਪਿੰਡ ਦੇ 15 ਘਰਾਂ 'ਚ ਰੋਟੀ ਪੱਕਦੀ ਕਰਤੀ, ਸਾਰੇ ਮੈਨੂੰ ਸੀਸਾਂ ਦਿੰਦੇ ਆ। ਨਾਲੇ ਪੰਜਾਬ 'ਚ ਕੁੜੀਆਂ ਨੂੰ ਤਾਂ ਪਹਿਲਾਂ ਹੀ ਕੁੱਖਾਂ 'ਚ ਮਾਰੀ ਜਾਂਦੇ ਆ, ਫਿਰ ਆ ਪੁੱਤਾਂ ਵਾਲੇ ਕਿੱਥੇ ਵਿਆਹੁਣਗੇ ਆਪਣੇ ਅਨੋਖੇ ਲਾਲਾਂ ਨੂੰ? ਚਿੱਟੀਆਂ ਦਾੜੀਆਂ ਵਾਲੇ ਪਿੰਡ ਦੇ ਸਾਰੇ ਛੜੇ ਮੇਰੇ 'ਤੇ ਯਕੀਨ ਕਰਕੇ ਦਾੜੀਆਂ ਰੰਗੀ ਫਿਰਦੇ ਆ। ਆ ਜੇ ਬੈਂਕਾਂ ਵਾਲੇ ਪੋਲਟਰੀ ਫਾਰਮ ਅਤੇ ਡੇਅਰੀ ਫਾਰਮ ਵਾਂਗੂ ਜਨਾਨੀਆਂ 'ਤੇ ਵੀ ਲੋਨ ਦੇਣ ਲੱਗ ਪੈਣ ਨਾ, ਤਾਂ ਪਿੰਡ ਦੇ ਇਕੱਲੇ ਇਕੱਲੇ ਛੜੇ ਦੇ ਘਰੇ ਮੈਂ ਤੀਵੀਂ ਬਿਠਾ ਦਿਆਂ। ਚੰਗਾ ਦੀਪਿਆ, ਮੈਂ ਚੱਲਦਾ, ਸ਼ਾਮ ਨੂੰ ਚੱਕਰ ਲਾਈ ਮੂੰਹ ਕੌੜਾ ਕਰਾਂਗੇ, ਅੱਜ ਹੀ ਇੱਕ ਤਾਜ਼ਾ ਸੌਦਾ ਕੀਤਾ। ਹੁਣ ਕਾਹਦਾ ਸੌਦਾ ਕਰਤਾ? ਨੇਪਾਲ ਤੋਂ ਲਿਆ ਕੇ ਤੀਵੀਂ ਵੇਚੀ ਆ, ਹੋਰ ਮੈਂ ਪਲਾਟ ਕੱਟਣਾ ਸੀ? ਫਿਟੇ ਮੂੰਹ ਤੇਰੇ, ਸ਼ਰਮ ਨਹੀਂ ਆਉਂਦੀ ਜਨਾਨੀਆਂ ਦਾ ਸੌਦਾ ਕਰਦੇ ਤੈਨੂੰ? ਔਰ ਬੇਬੇ ਗੋਰਾ ਤਾਂ ਧਰਤੀ ਤੇ ਬੈਠ ਕੇ ਚੰਨ ਨੂੰ ਵੇਚ ਦੇਵੇ, ਰੰਨ ਕੀ ਚੀਜ਼ ਆ। ਜਾ ਪੁੱਤਰ ਚੜਾਇਆ। ਜੀ ਮਾਂ। ਖੈਰ ਨਾਲ ਕਰ ਜਾਈ, ਛੇਤੀ ਫੋਨ ਕਰੀ। ਚਲੀਏ ਗੁਲਾਬ। ਮਿੱਤਰੋ, ਕੱਲ ਮੈਂ ਥਾਣੇ ਗਿਆ, ਕੀ ਵੇਨਾ ਥਾਣੇਦਾਰ ਜਣੇ ਖਾਣੇ ਦੇ ਰਖੜੇ ਮਾਰ ਮਾਰ ਹਵਾਲਾ ਚ ਸਿੱਟੀ ਜਾਵੇ। ਨਾਲੇ ਉਹ ਫੀਮ ਖਾਂਦੇ ਹੋਏ? ਨਹੀਂ ਜੀ। ਚੱਲ ਅੰਦਰ। ਤੂੰ ਵੀ ਫੀਮ ਖਾਂਦਾ ਹੋਏ? ਨਹੀਂ ਜੀ। ਚੱਲ ਅੰਦਰ। ਤੂੰ ਵੀ ਖਾਂਦਾ ਹੋਏ? ਨਹੀਂ ਜੀ। ਚੱਲ ਅੰਦਰ। ਨਾਲੇ ਉਹ ਤੁਹਾਡੇ ਤਿੰਨਾਂ ਚੋਂ ਕੋਈ ਨਹੀਂ ਖਾਂਦਾ? ਕਹਿੰਦੇ ਜੀ ਕੋਈ ਨਹੀਂ ਖਾਂਦਾ। ਕਹਿੰਦਾ ਮੈਂ ਵੀ ਕਹਾਂ, ਸਾਡੀ ਸਾਲੀ ਵੇਖਦੀ ਕਿਉਂ ਨਹੀਂ? ਆ ਠੀਕ ਹੈ, ਠੀਕ ਹੈ। ਹੁਣ ਤੁਸੀਂ ਐਂ ਕਰੋ, ਤੁਸੀਂ ਚੱਲੋ ਤੇ ਆਪਾਂ ਫਿਰ ਕਿਸ ਦਿਨ ਫਿਰ ਬੈਠਦੇ ਹਾਂ। ਬੈਠਾਂਗੇ? ਓਏ ਕੀ ਮਤਲਬ ਗੋਰਿਆ ਤੇਰਾ, ਤੂੰ ਸਾਨੂੰ ਰੋਟੀ ਖਾਣ ਵਾਸਤੇ ਬੁਲਾਇਆ ਸੀ ਤੇ ਰੋਟੀ ਤਾਂ ਆਪਾਂ ਖਾ ਕੇ ਹੀ ਜਾਵਾਂਗੇ। ਰੋਟੀ? ਹਾਂਜੀ, ਮੈਂ ਰੋਟੀ ਤੇ ਬੁਲਾਇਆ ਸੀ। ਹਾਂਜੀ, ਉਹ ਵੀ ਤੁਹਾਨੂੰ? ਹਾਂਜੀ। ਲੰਗੂਰਾਂ ਨੂੰ ਅੰਗੂਰ? ਲੈ ਮੈਂ ਤਾਂ ਭੁੱਲ ਹੀ ਗਿਆ ਸੀ ਵੀ ਮੈਂ ਤੁਹਾਨੂੰ ਰੋਟੀ ਤੇ ਬੁਲਾਇਆ, ਤੁਹਾਡੀ ਖਾਤਰ ਇੰਨਾ ਕੁਝ ਮੈਂ ਬਣਾਈ ਬੈਠਾ, ਕੌਣ ਖਾਊਗਾ? ਹੁਣ ਤੁਸੀਂ ਖਾ ਕੇ ਹੀ ਜਾਇਓ, ਬਾਅਦ 'ਚ ਵੀ ਤਾਂ ਐਵੇਂ ਕੁੱਤਿਆਂ ਬਿੱਲਿਆਂ ਨੂੰ ਖਿਲਾਉਂਦਾ ਹੀ ਫਿਰੂ। ਉਹ ਕੀ ਕੀ ਬਣਾਇਆ ਜਰਾ ਦੱਸ ਤਾਂ ਸਹੀ, ਭੁੱਖ ਜਰਾ ਹੋਰ ਚਮਕ ਜਾਊ। ਲਓ ਵੀ ਮਿੱਤਰੋ ਸੁਣੋ ਫਿਰ, ਸਭ ਤੋਂ ਪਹਿਲਾਂ ਨਿਰਨੇ ਕਾਲਜੇ ਮੈਂ ਉਬਾਲੇ 2 ਕਿਲੋ ਆਲੂ, ਉਹਨਾਂ ਨੂੰ ਮਿੱਧ ਕੇ ਬਣਾਇਆ ਉਹਨਾਂ ਦਾ ਆਟਾ, ਤੇ ਵਿੱਚ ਪਾ ਕੇ 14 ਤਰ੍ਹਾਂ ਦੇ ਮਸਾਲੇ ਸਾਲਿਆਂ ਨੂੰ ਕਰੇਲਿਆਂ ਦੇ ਵਿੱਚ ਤੁੰਨਿਆ, ਸਵਾਦ ਆ ਗਿਆ ਬਈ, ਤੇ ਕਰੇਲੇ ਤੇ ਲਪੇਟ ਕੇ ਧਾਗੇ ਜਿਉਂ ਹੀ ਉਹਨਾਂ ਨੂੰ ਮੈਂ ਸਰੋਂ ਦੇ ਤੇਲ 'ਚ ਛੱਡਿਆ ਸਾਲੇ ਛੂ ਛੂ ਕਰਦੇ ਫਿਰ, ਫਿਰ ਮੈਂ ਦਿੱਤਾ ਉਹਨਾਂ ਨੂੰ ਜੀਰੇ ਦਾ ਤੇ ਅਨਾਰਦਾਣੇ ਦਾ ਛਿੱਟਾ, ਤੇ ਕੱਢ ਕੇ ਪਲੇਟ 'ਚ ਗੁਲਾਬ ਜਾਮਣਾ ਵਾਂਗੂ ਚਿਣਤੇ। ਵਾਹ ਬਈ ਵਾਹ, ਸਵਾਦ ਆ ਗਿਆ। ਓਏ ਲਾਲ ਸੰਭਾਲ ਓਏ, ਨਾਲੇ ਧਾਗਾ ਲਾ ਕੇ ਖਾਇਓ, ਐਵੇਂ ਮਰਾਸੀਆਂ ਦੇ ਕਰੇਲੇ ਵਾਂਗੂ ਸਵੇਰੇ ਸਵੇਰੇ ਉਧੜਦੇ ਫਿਰੋਂ। ਅੱਛਾ, ਹੋਰ ਕੀ ਕੀ ਬਣਾਇਆ? ਹੋਰ ਕਾਲੇ ਛੋਲੇ, ਕਾਲੇ ਮੋਠ, ਕਾਲੀ ਦਾਲ ਨੂੰ ਕੁੱਕਰ ਚ ਪਾ ਕੇ ਮਿੱਠੀ ਮਿੱਠੀ ਅੱਗ ਤੇ ਜਦੋਂ 50-60 ਸੀਟੀਆਂ ਦਾ ਬਿਗਲ ਵਜਾਇਆ, ਆਸ ਗੁਆਂਢ ਦੀਆਂ ਸਾਰੀਆਂ ਨੱਡੀਆਂ ਕੋਠੇ ਚੜ ਚੜ ਵੇਖਣ ਲੱਗਦਾ ਗੋਰੇ ਨੇ ਬੁਲਾਇਆ। ਨੱਡੀਆਂ ਵੇਖਦੀਆਂ ਸੀ? ਓਏ ਤੂੰ ਲਾਲ ਸੰਭਾਲ, ਇੰਨਾ ਖਾਲੀ ਦਾਲ ਹੀ ਬਣਾਈ ਹੈ, ਕੋਈ ਮੀਟ ਮੁਰਗਾ ਵੀ ਬਣਾਇਆ? ਮੀਟ ਮੁਰਗਾ? ਫਿਰ ਮੈਂ ਦੇਸੀ ਕੁੱਕੜ ਨੂੰ ਕੱਢਿਆ ਟੋਕਰੇ ਥੱਲੇ, ਤੈਨੂੰ ਦਿੰਦਾ ਸਾਲਾ ਵਿਹੜੇ 'ਚ ਬਾਘੀਆਂ ਪਾਉਂਦਾ ਫਿਰਦਾ ਸੀ, ਮਾਰੀਆਂ ਧਾਉਣ 'ਚ 3-4 ਮੁੱਕੀਆਂ, ਉਲਟਾ ਤਾ ਨੰਗਾ ਕਰਕੇ ਰੱਖਤਾ ਆਉਂ ਮਾਰੇ ਸਾਲੇ ਦੇ ਲੀੜੇ ਲਾ ਕੇ, ਫਿਰ ਕਰਾਇਆ ਕੜਾਹੀ 'ਚ ਇਸ਼ਨਾਨ, ਵਿੱਚ ਪਾਈ 1/2 ਕਿਲੋ ਦੁੱਧ ਦੀ ਕਰੀਮ ਤੇ ਥੋੜ੍ਹਾ ਥੋੜ੍ਹਾ ਦਿੱਤਾ ਧਨੀਏ ਦਾ ਛਿੱਟਾ, ਹੁਣ ਸਾਲਾ ਪਲੇਟ 'ਚ ਪਿਆ ਝਾਕਦਾ ਤੌਰ ਭੁਰ। ਹਾਜੀ ਵੀ ਝਾਕਦਾ, ਸਣੇ ਕੱਲ ਕੀ ਬਣਾਇਆ ਸੀ ਨਾ, ਫਿਰ ਤਾਂ ਸਵਾਦ ਆਜੂ। ਓਏ ਤੂੰ ਲਾਲ ਸੰਭਾਲ, ਬਸ ਵੀ ਗੋਰਿਆ ਉਹ ਇੰਨਾ ਕੁਝ ਖਿਲਾਤਾ ਬਈ ਮੈਂ ਤਾਂ ਰੱਜ ਹੀ ਗਿਆ, ਵਾਹ ਬਈ ਵਾਹ, ਮਜ਼ਾ ਆ ਗਿਆ। ਓਏ ਅਜੇ ਕਿੱਥੇ ਰੱਜ ਗਿਆ, ਅਜੇ ਇੱਕ ਚੀਜ਼ ਤਾਂ ਰਹਿ ਗਈ, ਮਾਰੀਨਾ ਦਹੀਂ। ਸਵੀਡਿਸ਼? ਓਏ ਨਹੀਂ, ਨਮਕੀਨ ਡਿਸ਼। ਉਹ ਕਿਹੜੀ? ਚੂਰਨ। ਚੂਰਨ? ਸਾਲੇ ਉਹ ਇੰਨਾ ਕੁਝ ਡੱਫ ਲਿਆ, ਹਜ਼ਮ ਤੁਹਾਡਾ ਬੁੜਾ ਕਰੂ, ਖਾਓ ਖਾਓ ਸ਼ਾਬਾਸ਼। ਬਸ ਗੋਰਿਆ ਮੈਂ ਤਾਂ ਇਹੋ ਜਿਹਾ ਖਾਣਾ ਸਾਰੀ ਜ਼ਿੰਦਗੀ 'ਚ ਕਦੀ ਨਹੀਂ ਖਾਧਾ, ਬਈ ਸਵਾਦ ਆ ਗਿਆ ਸਵਾਦ। ਮੈਂ ਕੌਣ ਹੈ ਖਵਾਉਣ ਵਾਲਾ, ਦਾਣਾ ਪਾਣੀ ਖਿੱਚ ਕੇ ਲਿਆਉਂਦਾ, ਕੌਣ ਕਿਸੇ ਦਾ ਖਾਂਦਾ ਹੀ ਉਹ। ਗੋਰਿਆ
आ चूरन की गोलियां भी कमाल दियां ने, इन्ना कुछ खादा पर हले भी ऐ लगता कुछ खादा ही नहीं। अच्छा जीवंदा वसदा रह गोरिया, स्वाद आ गया भाई। चंगा भाई, असि हुण चलदे आ। मैं कहना ब्रेकफास्ट करके ही जायो। अच्छा गोरिया चलदे आ, फिर मिलांगे। इहनू कहिंदे चूरन देना, आए सी गोरे तो चिकन मंचूरियन खान। हुण तू सुना दीपिया। मन गए तेनू गोरिया, खान पीन दियां इन्नियां चीजां गिना के एक वारी तां अगलियां नूं घर वालियां चेते करातियां। ओए गोरा तां धरती ते बैठ के चन्न नूं बेच देवे, रन की चीज है। चल इस गल ते मूंह कौड़ा करिए। लाली दीदी, इन्नी देर कित्थों लाई? सॉरी लेट हो गई। तू ठीक है? तेरी पढ़ाई कैसे चल रही है? आ गई मेरी बच्ची। कैसे मनु? मम्मा किस तरह? ठीक। डैडी? डैडी कित्थे ने? डैडी तो डैडी आ जांदे ने बेटा, तू जरा हाथ मुंह धो ले। अच्छा ठीक है, मैं फूफा जी नु मिलके आनी हां। ठीक है। फूफा जी! ओए होए, मेरी बुलबुल, मेरी तितली, मेरी मैना। आहा, की देख रहे हो? तेरियां आंखां विच अपनी तस्वीर। पर अच्छे नाखा विच खूबसूरत जिहा राजकुमार कौन है? फूफा जी हमेशा मेरे तो पुछदी हुंदी सी, प्यार की हुंदा है फूफा जी, प्यार की हुंदा है? अज हो गया ता मेरे तो ही छुपा रही है। कौन है वो? जी ओ जिहा सपना देखिया सी, उस तो भी सोना। रब तेरा हर सपना पूरा करे, पर अपनी बुआ नू अपनी आंखां विच ना चाकन दे, बड़ी खतरनाक है। कोशिश कर ओदे आउण तो पहला पहला अपने पापा तो अपने सपनिया दा राजकुमार मंग लै। चंगा होया तू आई है ते ओ घर नहीं है। फूफा जी, असी सारे उन्हां तों इन्ना डरदे क्यों? क्योंकि ओ प्यार नू नफरत करदी है ते असी प्यार नाल प्यार करदे हां। ओ अमर कौर नहीं है, ओदे अंदर प्यार दा बीज कदे पुंगरिया ही नहीं, ओ एक अमर वेल है, जिस भी दरख्त ते पैंदी है सुका के रख दिंदी है। फूफा जी, तुसी उन्हां नूं कुछ कहंदे क्यों नहीं हो? सब कुछ क्यों बर्दाश्त करी जा रहे हो? किहदे नाल शिकवा करां, किहदे नाल गिला करां? मेरे दिल ने तां उन्हूं कदे अपने तो जुदाई नहीं समझे। प्यार दे विच तां जां किसे दे हो जाइए जां किसे नूं अपना कर लिए। ओ मेरी नहीं हुई, मैं ओदा हो गया, फिर शिकायत किस गल दी? गुलाब। अच्छा फूफा जी मैं जा लिया। मम्मा आजा पुत्र चाह पी ले। नहीं मम्मा चाह तो मैं प्रीति से गल कर लूंगी, फिर तो मैंने मिस्ड कॉल ते एसएमएस करी जा रही है, बस मैं हुने गई ते हुने आई। पर मेरी गल तो सुन। ਸੋਹਰਾ ਘਰ ਹੋ ਕੇ ਆਈ ਹੈ, ਵੇਖੀ ਕਿਵੇਂ ਗੱਲਾਂ ਦੇ ਲਾਲੀਆਂ ਫੁੱਟ ਫੁੱਟ ਪੈਂਦੀਆਂ ਨੇ। ਗੁਲਾਬ, ਸਤਿ ਸ਼੍ਰੀ ਅਕਾਲ ਆਂਟੀ ਜੀ। ਗੁਲਾਬ ਕੀ ਹਾਲ ਹੈ ਤੇਰਾ? ਠੀਕ, ਤੁਸੀਂ ਠੀਕ ਹੋ? ਮੈਂ ਤੇ ਠੀਕ ਹਾਂ ਬਿਲਕੁਲ, ਪਰ ਤੇਰੀ ਸਹੇਲੀ ਹੈ ਨਾ, ਇਹਨੇ ਪਾਗਲ ਹੋ ਜਾਣਾ ਸੀ ਜੇ ਅੱਜ ਤੂੰ ਨਾ ਆਉਂਦੀ। ਮੈਂ ਕਰਨੀ ਇਹਦਾ ਇਲਾਜ। ਅੱਛਾ ਤੁਸੀਂ ਗੱਲਾਂ ਬਾਤਾਂ ਕਰੋ, ਮੈਂ ਚਾਹ ਲੈ ਕੇ ਆਉਂਦੀ ਹਾਂ। ਠੀਕ ਹੈ, ਇੱਥੇ ਬੈਠ। ਹੁਣ ਮੈਨੂੰ ਸਵਾਰ ਕੇ ਦੱਸ ਆਪਣੇ ਸਹੁਰਿਆਂ ਬਾਰੇ। ਮੈਂ ਨਹੀਂ ਦੱਸਦੀ। ਹਾਏ ਪਲੀਜ਼ ਮੈਨੂੰ ਦੱਸ ਨਾ। ਹਾਏ ਪ੍ਰੀਤੀ, ਜ਼ਿੰਦਗੀ ਵਿੱਚ ਰੱਬ ਮੇਰੇ 'ਤੇ ਇੰਨਾ ਮਿਹਰਬਾਨ ਹੋਵੇਗਾ, ਸੱਚੀ ਮੈਂ ਕਦੀ ਸੁਪਨੇ ਵਿੱਚ ਵੀ ਨਹੀਂ ਸੋਚਿਆ ਸੀ। ਮੈਂ ਕਿਹਾ ਬੜੇ ਖੁਸ਼ ਖੁਸ਼ ਲੱਗਦੇ ਹੋ, ਕੁਛ ਮੈਨੂੰ ਵੀ ਦੱਸੋ। ਬਹੁਤ ਵਧਾਈ ਹੋਵੇ ਗੁਲਾਬ ਦੀ ਮਾਂ, ਬਹੁਤ ਵਧਾਈ ਹੋਵੇ। ਤੁਹਾਨੂੰ ਵੀ ਬਹੁਤ ਬਹੁਤ ਵਧਾਈਆਂ, ਸਭ ਕੁਝ ਤੈਅ ਹੋ ਗਿਆ? ਹਾਂ ਹਾਂ, ਸਭ ਕੁਝ ਸੈਟਲ ਹੋ ਗਿਆ ਤੇ ਉਹ ਪਰਸੋਂ ਆ ਰਿਹਾ ਰਿੰਗ ਸੈਰੇਮਨੀ ਵਾਸਤੇ। ਤੇਰਾ ਲੱਖ ਲੱਖ ਸ਼ੁਕਰ ਹੈ ਸੱਚਿਆ ਪਾਤਸ਼ਾਹ। ਗੁਲਾਬ ਨੂੰ ਦੱਸਿਆ? ਸੱਸ ਬਾਰੇ ਕੀ ਦੱਸਾਂ ਪ੍ਰੀਤੀ, ਬਿਲਕੁਲ ਮਾਂ ਗੁਜਰੀ ਦਾ ਰੂਪ, ਚਿਹਰੇ ਤੇ ਨੂਰ, ਤੇ ਬੋਲਦੀ ਹੈ ਤੇ ਇੰਝ ਲੱਗਦਾ ਹੈ ਜਿਵੇਂ ਮੂੰਹ ਤੋਂ ਮੋਤੀ ਕਿਰਦੇ ਹੋਣ।
ਤੇ ਉਹਦੀ ਛੋਟੀ ਭੈਣ ਸਿਮਰਨ। ਬਸ ਲਾਲੀ ਨੂੰ ਲੁਕਾ ਲੈ ਤੇ ਉਹਨੂੰ ਸਾਹਮਣੇ ਬਿਠਾ ਲੈ। ਰੁਪਏ 25 ਲੱਖ ਤਾਂ ਪੂਰੇ ਲੈਣਗੇ ਤੇ ਕਹਿੰਦੇ ਸਾਨੂੰ ਫਰਨੀਚਰ ਪੇਟੀਆਂ ਤੇ ਕਾਰਾਂ ਦੀ ਕੀ ਲੋੜ ਹੈ, ਅਸੀਂ ਕਿਹੜਾ ਇੰਡੀਆ ਰਹਿਣਾ, ਤੇ ਸ਼ਾਦੀ ਦੇ 3 ਮਹੀਨਿਆਂ ਦੇ ਅੰਦਰ ਅੰਦਰ ਗੁਲਾਬ ਵੀ ਉੱਥੇ ਚਲੀ ਜਾਵੇਗੀ। ਬਾਕੀ ਇੱਥੇ ਕਿਲੇ ਵਰਗੀ ਕੋਠੀ ਵੀ ਹੈ। ਕੋਠੀ ਜਿਵੇਂ ਕਿਸੇ ਸਿਫਤੀ ਦੀ ਕੁਟੀਆ, ਜਿਵੇਂ ਕੋਈ ਮੰਦਿਰ, ਕੋਈ ਗੁਰਦੁਆਰਾ, ਦੀਵਾਰਾਂ ਤੇ 10 ਗੁਰੂ ਸਾਹਿਬਾਨਾਂ ਦੀਆਂ ਤਸਵੀਰਾਂ, ਹਰਾ ਹਰਾ ਲੋਨ ਤੇ ਆਲੇ ਦੁਆਲੇ ਗੇਂਦੇ ਤੇ ਗੁਲਾਬ ਦੇ ਤਾਜ਼ੇ ਖਿਲੇ ਫੁੱਲਾਂ ਦੀ ਮਹਿਕ। ਤੇਰੇ ਨਾਲ ਗੱਲ ਕਰਦੀ ਗੁਲਾਬ, ਗੁਲਾਬ ਦਾ ਇੱਕ ਬੁੱਤ ਪ੍ਰੀਤੀ, ਗੁਲਾਬ ਦੀ ਰੂਹ ਤੇ ਬਸ ਉੱਥੇ ਹੀ ਰਹਿ ਗਈ ਹੈ। ਵੈਸੇ ਮੁੰਡਾ ਸੋਹਣਾ ਹੈ, ਜਵਾਨ ਹੈ, ਭਾਵੇਂ ਪੜ੍ਹਿਆ ਲਿਖਿਆ ਘੱਟ ਹੀ ਹੈ, ਕਿਸੇ ਫੈਕਟਰੀ 'ਚ ਕੰਮ ਕਰਦਾ ਹੈ, 2.5 ਲੱਖ ਰੁਪਇਆ ਕਮਾ ਲੈਂਦਾ ਓਵਰ ਟਾਈਮ ਪਾ ਕੇ। ਪਰ ਗੁਲਾਬ ਦੀ ਮਾਂ ਤੈਨੂੰ ਤਾਂ ਪਤਾ ਹੀ ਹੈ, ਕੈਨੇਡਾ ਦਾ ਸਿਟੀਜ਼ਨ ਹੋਣਾ ਹੀ ਮੁੰਡੇ ਕੁੜੀ ਦੇ ਸਾਰੇ ਐਪ ਛੁਪਾ ਲੈਂਦਾ। ਨਿਰਾਸ਼ ਦੇ ਬਾਰੇ ਵੀ ਦੱਸ, ਉਹਦੇ ਪੈਰ ਜ਼ਮੀਨ ਤੇ ਲੱਗਦੇ ਸੀ ਜਾਂ ਆਸਮਾਨ 'ਚ ਉੱਡਿਆ ਫਿਰਦਾ ਸੀ? ਨਹੀਂ ਸੱਚ, ਤੁਸੀਂ ਸੁੱਤੇ ਕਿੱਥੇ ਸੀ? ਮੈਂ ਸਿਮਰਨ ਤੇ ਮਾਈਕ ਕਮਰੇ 'ਚ ਤੇ ਉਹ ਆਪਣੇ ਕਮਰੇ 'ਚ। ਨਹੀਂ ਸੌ ਕੇ ਰਾਤ ਗੁਜ਼ਾਰ ਦਿੱਤੀ ਕਿ ਨਹੀਂ? ਕਿੱਥੇ ਪੈੜੀਏ, ਬਿਨ ਕਿ ਪਿੱਛੇ ਮੈਨੂੰ SMS ਕਰ ਦੇ ਕਿ ਜਦੋਂ ਮਾਂ ਤੇ ਸਿਮਰਨ ਸੋ ਜਾਣ ਬਾਹਰ ਆ ਜਾਈ। ਪਰ ਮਾਂ ਤੇ ਸਿਮਰਨ ਸੋਣੀ ਨਾ, ਮੈਂ ਖਿੜਕੀ ਦੇ ਸ਼ੀਸ਼ੇ ਤੇ ਉਹਨਾਂ ਦੇ ਬਾਹਰ ਤੁਰੇ ਫਿਰਦੇ ਦਾ ਪਰਛਾਵਾਂ ਦੇਖਦੀ ਰਹੀ ਤੇ ਮੇਰੇ ਦਿਲ ਤੇ ਉਹਨਾਂ ਦੇ ਪੈਰਾਂ ਦੇ ਨਿਸ਼ਾਨ ਉੱਕਰਦੇ ਰਹੇ। ਤੇ ਫਿਰ ਮਾਂ ਤੇ ਸਿਮਰਨ ਕੂਕ ਸੋ ਗਈਆਂ ਤੇ ਮੈਂ ਹੌਲੀ 'ਚ ਉੱਠੀ ਤੇ ਦਰਵਾਜ਼ਾ ਖੁੱਲ੍ਹ ਕੇ ਬਾਹਰ ਆ ਗਈ। ਬਾਹਰ ਆਉਂਦੇ ਸੱਜਣ ਨੇ ਮੈਨੂੰ ਕੱਸ ਕੇ ਆਪਣੀਆਂ ਬਾਹਾਂ ਵਿੱਚ ਫੜ ਲਿਆ ਤੇ ਫਿਰ ਬਸ। ਹਾਏ ਨੀ, ਜਦੋਂ ਸੌ ਦਾਨ ਲੱਗਿਆ ਉਦੋਂ ਕਹਿੰਦੀ ਬਸ, ਹਾੜੇ ਹਾੜੇ ਦੱਸ ਨਾ ਅੱਗੇ ਕੀ ਹੋਇਆ। ਅੱਗੇ ਕੀ ਹੋਇਆ ਕੁਛ ਨਾ ਪੁੱਛ, ਸਾਰੀ ਰਾਤ ਇਸ਼ਕੇ ਦੀ ਬਰਸਾਤ ਹੁੰਦੀ ਰਹੀ ਤੇ ਅਸੀਂ ਭਿੱਜਦੇ ਰਹੇ ਭਿੱਜਦੇ ਰਹੇ ਤੇ ਬਸ ਭਿੱਜਦੇ ਰਹੇ। ਹਾਏ, ਕਿਤੇ ਵਿਆਹ ਤੋਂ ਪਹਿਲਾਂ ਹੀ ਤੇ ਨੀ ਸੁਹਾਗਰਤ ਮਨਾਈ। ਚੱਲ ਹਟ ਪਰੇ, ਆ ਤੇਰੇ ਤੇ ਦਿਮਾਗ ਵਿੱਚ ਗੰਦ ਭਰਿਆ ਹੋਇਆ, ਹੋਰ ਇਸ ਤੋਂ ਜ਼ਿਆਦਾ ਤੂੰ ਸੋਚੇਂਗੀ ਵੀ ਕੀ। ਪ੍ਰੀਤੀ, ਚਾਹ ਬਣ ਗਈ ਹੈ ਬੇਟਾ, ਚਾਹ ਪੀ ਲਓ, ਕਿਤੇ ਠੰਡੀ ਨਾ ਹੋ ਜਾਏ। ਥੈਂਕ ਯੂ ਮੰਮਾ। ਹਾਂ ਮੰਮਾ। ਗੁਲਾਬ ਬੇਟੇ, ਤੇਰੇ ਡੈਡੀ ਆ ਗਏ ਨੇ, ਤੇਰਾ ਇੰਤਜ਼ਾਰ ਕਰ ਰਹੇ ਨੇ, ਜਲਦੀ ਆ ਜਾ। ਠੀਕ ਹੈ ਮੰਮਾ, ਹੁਣੇ ਆਉਂਦੀ ਹਾਂ। ਅੱਛਾ ਪ੍ਰੀਤੀ, ਮੈਂ ਚੱਲਦੀ ਹਾਂ, ਡੈਡੀ ਆ ਗਏ। ਗੁਲਾਬ, ਮੇਰੀ ਭੈਣੇ ਮੰਮੀ ਡੈਡੀ ਨਾਲ ਬੜੇ ਠਰਮੇ ਤੇ ਸਲੀਕੇ ਨਾਲ ਗੱਲ ਕਰੀ, ਕਿਤੇ ਇਹ ਨਾ ਹੋਵੇ ਕਿ ਮੰਜ਼ਿਲ ਦੇ ਇੰਨੇ ਨੇੜੇ ਪਹੁੰਚ ਕੇ ਤੂੰ ਠੋਕਰ ਖਾ ਜਾਵੇ। ਤੂੰ ਫਿਕਰ ਨਾ ਕਰ ਮੇਰੀ ਜਾਨ, ਤੇਰੀ ਸਹੇਲੀ ਨੂੰ ਆਪਣੀ ਤਕਦੀਰ ਆਪ ਲਿਖਣ ਦੀ ਆਦਤ ਏ। ਪ੍ਰੀਤੀ, ਕੀ ਹੋਇਆ ਬੇਟਾ, ਤੂੰ ਗੁੰਮਸੁੰਮ ਕਿਉਂ ਹੋ ਗਈ? ਮਾਂ, ਕਿਤੇ ਇਹ ਆਪਣੀ ਤਕਦੀਰ ਆਪ ਲਿਖ ਸਕਦੀਆਂ ਨੇ? ਧੀਏ, ਜੇ ਧੀਆਂ ਆਪਣੀਆਂ ਤਕਦੀਰਾਂ ਆਪ ਲਿਖ ਸਕਦੀਆਂ ਨਾ, ਤੇ ਦੁਨੀਆਂ ਦੀ ਹਰ ਧੀ ਆਪਣੇ ਘਰ ਸੁਖੀ ਵਸਦੀ। ਨਾ ਮੇਰੀ ਇਹ ਧੀਏ, ਤਕਦੀਰ ਲਿਖਣਾ ਧੀਆਂ ਦਾ ਕੰਮ ਨਹੀਂ, ਇਹ ਤੇ ਉਹ ਸੱਚੇ ਪਾਤਸ਼ਾਹ ਦਾ ਕੰਮ ਹੈ। ਡੈਡੀ, ਡੈਡੀ, ਮੈਂ ਤੁਹਾਨੂੰ ਬਹੁਤ ਮਿਸ ਕੀਤਾ। ਮੈਂ ਵੀ ਆਪਣੇ ਬੱਚੇ ਨੂੰ ਬਹੁਤ ਮਿਸ ਕਰਦਾ ਸੀ। ਹੋਰ ਠੀਕ ਹੈ ਨਾ? ਹਾਂ ਡੈਡੀ, ਬਿਲਕੁਲ ਠੀਕ। ਐਗਜ਼ਾਮ ਠੀਕ ਹੋਏ ਕਿ ਨਹੀਂ? ਇੱਕਦਮ ਫਸਟ ਕਲਾਸ। ਗੁੱਡ। ਅੱਛਾ ਡੈਡੀ, ਤੁਸੀਂ ਫ੍ਰੀ ਹੋ? ਹਾਂ ਜੀ, ਦੱਸੋ। ਮੈਂ ਤੁਹਾਡੇ ਨਾਲ ਇੱਕ ਬਹੁਤ ਜ਼ਰੂਰੀ ਗੱਲ ਕਰਨੀ ਹੈ। ਅੱਛਾ ਬੇਟਾ, ਮੈਂ ਵੀ ਤੇਰੇ ਨਾਲ ਬਹੁਤ ਜ਼ਰੂਰੀ ਗੱਲ ਕਰਨੀ ਹੈ। ਤੂੰ ਇੱਦਾਂ ਕਰ, ਨਹਾ ਧੋ ਕੇ ਫਰੈਸ਼ ਹੋ ਜਾ, ਫਿਰ ਆਪਾਂ ਖਾਣਾ ਇਕੱਠੇ ਖਾਵਾਂਗੇ, ਗੱਲਬਾਤ ਵੀ ਕਰ ਲਾਂਗੇ। ਹੈਂ? ਅੱਛਾ ਠੀਕ ਹੈ। ਓਕੇ। ਕੈਸੀ ਲੱਗ ਰਹੀ ਤੇਰੀ ਹੀਰੋਇਨ ਦੀਦੀ? ਮੈਂ ਜਦੋਂ ਦੀ ਆਈ ਹਾਂ ਤੂੰ ਹੱਸੀ ਜਾ ਰਹੀ ਹੈ, ਹੱਸੀ ਜਾ ਰਹੀ ਹੈ। ਤੈਨੂੰ ਕਿਉਂ ਹਾਸੀਆਂ ਸੁੱਜ ਰਹੀਆਂ ਨੇ, ਬੋਲ ਬੋਲ, ਨਹੀਂ ਤੇ ਮੈਂ ਤੇਰੀ ਗੁੱਤ ਪੁੱਟਾਂਗੀ। ਬੋਲ। ਛੱਡੋ ਦੀਦੀ, ਦੱਸਦੀ ਹਾਂ ਬਾਬਾ, ਦੱਸਦੀ ਹਾਂ ਬਈ, ਮੇਰੀ ਗੁੱਤ ਤਾਂ ਛੱਡੋ। ਚੱਲ ਹੁਣ ਬੋਲ। ਪਰਸੋਂ
परसों ना की परसों अगे भी बोल परसों मेरे होने वाले जीजा जी मेरी प्यारी हीरोइन दी दीदी उंगली विच अंगूठी पाण आ रहे ने परमात्मा ने अपनी अरदास सुन ली है पुत्र तेनू बहुत वड्डा रिश्ता आया कैनेडा तू परसों तेरी रिंग सेरेमनी है वो एक महीने के अंदर अंदर ब्याह मंगते ने मेरी धी राज करेगी जो तू चली गई ना ते तेरे छोटे भैन भरा भी चले जाएंगे कैनेडा ओह मम्मा गुलाब की होया पुत्र की होया तेरी तबीयत ठीक है ना ए तुसी की कीता मम्मा प्लीज मम्मा इस रिश्ते तो ना कर दियो प्लीज मम्मा देख बेटा बेटा एक महीना हो गया रिश्ता पक्का हो गया ते असी तेनू इस करके नहीं दस्या कि तेरी पढ़ाई डिस्टर्ब ना हो लड़के वाले कनाडा तो इतने पहुंच चुके ने परी दरी दा सारा समान उतों ही लेके आए ने ते असी भी सारी खरीदारी कर ली तू वड्डी है ते मैं तेनू कदे बेटी कह के नहीं बल्कि हमेशा बेटा कह के बुलाया है तेरे भी कुछ फर्ज ने बेटा अपने भैन भरावां प्रति देख बेटा इस एक रिश्ते नाल किन्नियां जिंदगियां समझ जाएंगी बस हुण तू मैनू किसे धर्म संकट च ना पाई जे तबीयत ठीक नहीं तो चाह बना दा पुत्र मां कुछ देर लई मैनू कल्ला छड्ड दे राजदीप नु फोन किता ओमी फोन नहीं चुकदा पिया बस गुलाब बस चुप हो जा ए वेला रोंदा नहीं गुलाब कुछ सख्त फैसला लेन दे जे तू हुन थिड़की ते सारी उम्र दा पछतावा तेरी झोली पै जाना है अपने आप नु मजबूत कर ते जाके अपने मम्मी डैडी नु अपना फैसला सुना दे तू ठीक कह रही है प्रीति मैं हुने जाके उन्होंने साफ साफ कह देनी हूं कि मैनू यह रिश्ता बिल्कुल मंजूर नहीं देख दिया गुलाब रानी मेरा चेहरा बदल गया है कि तेरी तकनी च फर्क आ गया है भूआ है मैं तेरी ना कोई सत श्रीकाल ना कोई नमस्ते ज्यादा पढ़ के बच्चे वड्डियां दा आदर सत्कार करने भूल जाते हैं सत श्रीकाल भूआ जी
ਮੈਨੂੰ ਪਤਾ ਲੱਗਿਆ ਤੈਨੂੰ ਰਿਸ਼ਤੇ ਦੀ ਗੱਲ ਸੁਣ ਕੇ ਖੁਸ਼ੀ ਨਹੀਂ ਹੋਈ। ਜਵਾਨੀ ਚੀਜ਼ ਏ ਐਸੀ ਹੈ, ਪਤੰਗ ਵਾਂਗ ਅਸਮਾਨ ਨੂੰ ਹੱਥ ਲਾਉਣਾ ਲੋਚਦੀ ਹੈ। ਪਰ ਜੇ ਡੋਰ ਮਾਂ ਬਾਪ ਦੇ ਹੱਥ 'ਚ ਹੋਵੇ ਨਾ, ਫਿਰ ਜ਼ਿਆਦਾ ਚੰਗਾ ਰਹਿੰਦਾ। ਨਹੀਂ ਤਾਂ ਲੋਕ ਘਰੋਂ ਨਿਕਲੀ ਹੋਈ ਕੁੜੀ ਅਤੇ ਕੱਟੀ ਹੋਈ ਪਤੰਗ ਨੂੰ ਕਿਵੇਂ ਨੋਚਦੇ ਅਤੇ ਲੁੱਟਦੇ ਨੇ, ਸ਼ਾਇਦ ਤੈਨੂੰ ਇਸ ਗੱਲ ਦਾ ਅੰਦਾਜ਼ਾ ਨਹੀਂ। ਪਰ ਮੇਰੀ ਸਲਾਹ ਤਾਂ ਲੈਣੀ ਸੀ। ਸ਼ਰਮਾ ਵਾਲੇ ਘਰਾਂ ਦੀਆਂ ਕੁੜੀਆਂ ਤੋਂ ਸਲਾਹ ਨਹੀਂ, ਉਹਨਾਂ ਨੂੰ ਹੋਣ ਵਾਲੇ ਰਿਸ਼ਤੇ ਦੀ ਇਤਲਾਹ ਦਿੱਤੀ ਜਾਂਦੀ ਹੈ ਅਤੇ ਸਿਆਣੀਆਂ ਕੁੜੀਆਂ ਸਿਰ ਝੁਕਾ ਕੇ ਉਸ ਰਿਸ਼ਤੇ ਨੂੰ ਕਬੂਲ ਕਰ ਲੈਂਦੀਆਂ ਨੇ। ਪਰ ਭੂਆ ਜੀ, ਮੈਂ ਕਿਸੇ ਹੋਰ ਨਾਲ ਵਿਆਹ ਕਰਨਾ। ਗੱਲ ਕਹਿੰਦੀ ਹੈ ਕਿ ਤੂੰ ਮੈਨੂੰ ਇੱਕ ਵਾਰ ਮੂੰਹੋਂ ਬਾਹਰ 'ਤੇ ਕੱਢ, ਘਰ ਘਰ ਮੈਂ ਆਪੇ ਪਹੁੰਚ ਜਾਵਾਂਗੀ। ਜੇ ਕੋਈ ਤੇਰੇ ਦਿਲ ਵਿੱਚ ਹੈ, ਅੱਜ ਦੀ ਰਾਤ ਉਹਨੂੰ ਰੋ ਰੋ ਕੇ ਆਪਣੇ ਅੱਥਰੂਆਂ ਰਾਹੀਂ ਬਾਹਰ ਕੱਢ ਦੇ। ਪਰਸੋਂ ਤੋਂ ਬਾਅਦ ਤੇਰੀਆਂ ਅੱਖਾਂ ਦੇ ਵਿੱਚ ਪਾਣੀ ਦਾ ਇੱਕ ਕਤਰਾ ਵੀ ਆ ਗਿਆ ਨਾ, ਤਾਂ ਇਸ ਘਰ ਦੇ ਵਿੱਚ ਸੈਲਾਬ ਆ ਜਾਏਗਾ। ਜਾ ਅੰਦਰ ਜਾ। ਮੇਰੀ ਗੱਲ ਨਹੀਂ ਨਾ ਮੰਨੀ ਵੀਰੇ, ਮੈਂ ਕਹਿੰਦੀ ਸੀ ਕੁੜੀ ਦੀਆਂ ਵਾਗਾਂ ਇੰਨੀਆਂ ਖੁੱਲ੍ਹੀਆਂ ਨਾ ਛੱਡ। ਤੂੰ ਦੇਖਿਆ ਨਹੀਂ ਕੁੜੀ ਨੇ ਦਰਵਾਜ਼ਾ ਕਿਵੇਂ ਖੋਲ੍ਹਿਆ ਸੀ? ਜੇ ਮੈਂ ਨਾ ਹੁੰਦੀ ਤਾਂ ਅੱਜ ਪਿਓ ਧੀ ਦੇ ਰਿਸ਼ਤੇ ਦੀ ਹਰ ਮਰਿਆਦਾ ਟੁੱਟ ਜਾਣੀ ਸੀ। ਅਤੇ ਭਾਬੀ, ਤੂੰ ਤਾਂ ਮਾਂ ਹੈ ਨਾ, ਮਾਂ ਦਾ ਫਰਜ਼ ਹੁੰਦਾ ਘਰੋਂ ਨਿਕਲਦੀ ਕੁੜੀ ਦੀ ਅੱਖ ਅਤੇ ਘਰ ਪਰਤਦੀ ਉਹਦੀ ਚਾਲ ਪਛਾਣੇ। ਪਰ ਤੂੰ ਤਾਂ ਅੱਖਾਂ 'ਤੇ ਮੋਹ ਪਿਆਰ ਦੀਆਂ ਪੱਟੀਆਂ ਬੰਨੀਆਂ ਹੋਈਆਂ ਨੇ ਨਾ। ਮੇਰੇ ਖਿਆਲ 'ਚ ਉਹ ਆਪਣੇ ਆਪ ਨੂੰ ਸੰਭਾਲ ਲਵੇਗੀ ਤੇ ਸਭ ਠੀਕ ਹੋ ਜਾਵੇਗਾ। ਰੱਬ 'ਤੇ ਡੋਰੀਆਂ ਨਾ ਰੱਖ ਵੀਰੇ, ਜਦ ਤੱਕ ਰਿਸ਼ਤਾ ਨਹੀਂ ਹੋ ਜਾਂਦਾ ਕੁੜੀ 'ਤੇ ਬਾਜ ਵਾਂਗ ਅੱਖ ਰੱਖ। ਮਾਮਲਾ ਉਹਨਾਂ ਵੀ ਛੋਟਾ ਨਹੀਂ ਜਿੰਨਾ ਤੂੰ ਸਮਝ ਰਿਹਾ ਹੈ। ਸ਼ਾਇਦ ਤੈਨੂੰ ਪਤਾ ਨਹੀਂ, ਗੁਲਾਬ ਕਿਸੇ ਹੋਰ ਨਾਲ ਪਿਆਰ ਕਰਦੀ ਹੈ। ਤੂੰ ਮੈਨੂੰ ਕੀ ਦੱਸਣ ਲੱਗਿਆ ਹੈ? ਮੈਂ ਉਹਦੇ ਚਿਹਰੇ ਤੋਂ ਸਭ ਪੜ੍ਹ ਚੁੱਕੀ ਹਾਂ। ਜੇ ਪੜ੍ਹ ਚੁੱਕੀ ਹੈ ਤਾਂ ਰੱਬ ਦੇ ਵਾਸਤੇ ਉਸ ਮਾਸੂਮ ਦਾ ਦਿਲ ਨਾ ਤੋੜ, ਉਸ ਦਾ ਪਿਆਰ ਪਰਵਾਨ ਚੜ੍ਹ ਲੈਣ ਦੇ। ਚੌਧਰੀ ਸਾਹਿਬ, ਜੇ ਆਪਣੀ ਮਤ ਚੰਗੀ ਨਾ ਹੋਵੇ ਤਾਂ ਦੂਸਰੇ ਤੋਂ ਮਤ ਉਧਾਰ ਲੈ ਲੈਣੀ ਚਾਹੀਦੀ ਆ। ਨਾਲੇ ਖਬਰਦਾਰ, ਜੇ ਉਸ ਕੁੜੀ ਨੂੰ ਵਰਗਲਾਉਣ ਦੀ ਕੋਸ਼ਿਸ਼ ਕੀਤੀ ਤਾਂ ਮੈਂ ਤੇਰੇ ਅੱਗੇ ਹੱਥ ਜੋੜਦਾ ਅਮਰੋ, ਗੁਲਾਬ ਦਾ ਪਿਆਰ ਉਸਦੀ ਝੋਲੀ ਪਾ ਦੇ। ਟੁੱਟਿਆਂ ਦਿਲਾਂ ਚੋਂ ਨਿਕਲੀ ਹਾਂ ਬੜੀ ਖਤਰਨਾਕ ਹੁੰਦੀ ਹੈ। ਹਾਂ ਤਾਂ ਮੈਨੂੰ ਸਾਰੀ ਦੁਨੀਆ ਦੀ ਲੱਗ ਚੁੱਕੀ ਹੈ, ਜਿਹੜਾ ਤੇਰੇ ਵਰਗਾ ਨਸ਼ਈ ਮੇਰੇ ਪੱਲੇ ਪੈ ਗਿਆ। ਬੜੀਆਂ ਦੁਨੀਆਦਾਰੀਆਂ ਨਿਭਾਉਣ ਚੱਲਿਆ। ਜਾ ਦਾਰੂ ਪੀ ਤੇ ਢੋਲੇ ਦੀਆਂ ਲਾ। ਜਦੋਂ ਤੇਰੇ ਪਿਆਰ ਦਾ ਸਰੂਰ ਨਹੀਂ ਨਾ ਚੜਿਆ ਤਾਂ ਅਮਰੋ ਮੈਂ ਤੈਨੂੰ ਇਸ ਸ਼ਰਾਬ ਚੋਂ ਲੱਭਣ ਲੱਗਿਆ। ਦਿਲ ਤਾਂ ਟੁੱਟਣਾ ਤਾਂ ਬਰਦਾਸ਼ਤ ਹੋ ਜਾਂਦਾ ਅਮਰੋ, ਪਰ ਨਸ਼ੇ ਦਾ ਟੁੱਟਣਾ ਬਰਦਾਸ਼ਤ ਨਹੀਂ ਹੁੰਦਾ, ਬਹੁਤ ਬਹੁਤ ਬੁਰਾ ਹਾਲ ਹੁੰਦਾ ਹੈ। ਗੁਲਾਬ ਚੁੱਪ ਮੇਰੇ ਬੱਚੇ, ਮੈਂ ਗਲਤ ਤਾਂ ਹੀ ਸਹੀ ਹਾਂ, ਇਹ ਤਾਂ ਆਉਣ ਵਾਲਾ ਵਕਤ ਹੀ ਦੱਸੇਗਾ। ਪਰ ਮੈਂ ਤੇਰੇ ਅੱਗੇ ਹੱਥ ਜੋੜ ਕੇ ਬੇਨਤੀ ਕਰਦਾ ਕਿ ਜਵਾਨੀ ਦੇ ਜੋਸ਼ 'ਚ ਅਜਿਹਾ ਕੋਈ ਕਦਮ ਨਾ ਪੁੱਟੀ ਜਿਹਦੇ ਨਾਲ ਤੇਰੇ ਪਿਓ ਦਾ ਬੁਢਾਪਾ ਸ਼ਰਮਸਾਰ ਹੋ ਜਾਵੇ। ਬਸ ਬੇਟਾ ਜੀ, ਇਹੀ ਕਹਿਣਾ ਸੀ ਮੈਂ ਤੈਨੂੰ। ਬਸ ਦੀਦੀ,
होर लड़के नाल प्यार करती है। होर लड़का ओते एक सपना सी। हाय हाय गोरिया, हुण तां लत्तां भी जवाब देई जांदियां हैं। ओए बख्तौरिया, आ उम्र तेरी लत्तां ते आउण दी नहीं, मोढ़ियां ते आउण दी है। बह जा। होर सुना, अज किवें भुल के गोरे दे घरे आवड़िया? हुण तां बस हो गई गोभ। गोरिया, बथेरे हथ फूक ले, बहुत चूल्हे च फूका मार मार सिर च सवा पवा ली। हुण तां गोरिया बस जी करदा चार दिन सुख दे असी भी जी लईए। ओए बख्तौरिया, दिन तां जीण लई दो ही बथेरे हुंदे आ, बशर्त है कि दिन सवाद दे होण। पर तू चिंता ना कर, तेरे अर्गे थके टुटे ते एक्सपायरी डेट निकले बंदियां दा ख्याल रखण लई रब ने गोरे नूं धरती ते भेजिया। देख गोरिया, गप ना मार, इस उम्र च मजाक मेरे तो चलिया नहीं जाना। ओए तू मजाक दी गल करदा, ओए गोरा तां धरती ते बैठ के चन्न नूं बेच देवे, रन की चीज आ। तू हुक्म कर, अज ही बिठा दिए तेरे घरे घोंड वाली। हाय ओए किवे झाकदा ललचाइयां अखां नाल, लै देख नजारे फिर। हाँ भाई त्रिमूर्ति जी लंघे आओ, अज ही गलती छड़ाई आ, अजे तां हवा भी नहीं लगी। ला भाई बख्तौरिया, हुण तू आप ही वेख ला, ओ जेड़ी पहले नंबर ते खड़ी आ, ए तीवियां 25,000 दी स्पेशल, ते विचकार वाली आ डिलक्स मॉडल, ए आ 30,000 दी, ते जेड़ी इधरली नुकरे खड़ी आ, ए आ सुपर डिलक्स मॉडल, ए आ 40,000। ते हुण तू दस, तेरा हथ केड़ी नूं पैंदा? गोरिया, हथ ते भावें तिन्नां नूं पवा लै, पर इन्नी गुंजाइश नहीं हैगी, महंगियां हैं। महंगाई थोड़ी आ, खंड नालों गुड़ दे भाव तां वधे पए ने। गोरिया, मैं इनियां मिठियां की करनियां है, मैं तो कोई फिक्की जी दे दे, ओ मैं तो रोटी लान लई कोई टुटी बजी दे दे ना। फिर जनानी सिर च मारनी है, जे रोटी लाउणी चुल्हा पिया ले जा। देख गोरिया, तैनूं कहा सी ना मजाक ना करी, इस उम्र च मेरे तो चलिया नहीं जाना। शाबाश तेरे, तू मजाक करी जावे ते मैं बैठा चली जावा। खैर गल सुन, एक पीस अंदर भी आ, वो चैक कर ला जाके। ਉੱਥੇ ਗੱਲ ਬੜ ਜਾ। ਓਏ ਤੂੰ ਜਾ ਕੇ ਵੇਖ ਤਾਂ ਸਹੀ, ਧੁਰੋ ਪਿਆ ਸੰਯੋਗ। ਚੱਲ ਚੱਲ, ਹਾਂ ਵੀ ਤੁਸੀਂ ਖੇਡੋ, ਇੱਥੇ ਆਪਣੀ ਗੱਲ ਨਹੀਂ ਬਣਨੀ, ਕੋਈ ਹੋਰ ਗਾਹਕ ਆਉਂਦੇ ਆ ਫਿਰ ਬੁਲਾਉਂਦੇ ਆ। ਉਹ ਛੱਡ ਦੇ, ਉਹ ਤੇਰੀ, ਉਹ ਛੱਡ ਦੇ, ਉਹ ਛੱਡ, ਉਹ ਤੂੰ ਮਾਰਦਾ, ਉਹ ਛੱਡ ਦੇ, ਉਹ ਛੱਡ ਦੇ, ਉਹ ਮਾਰਦਾ ਵਾ, ਉਹ ਛੱਡ ਦੇ, ਛੱਡ ਦੇ, ਮਾਰਦਾ ਵਾ, ਉਹ ਛੱਡ ਦੇ, ਉਹ ਛੱਡ ਦੇ, ਉਹ ਛੱਡ ਦੇ, ਮਾਰਦਾ। ਬਖਤੌਰਿਆ, ਬਿੰਦਕ ਪਹਿਲਾਂ ਤਾਂ ਕਹਿੰਦਾ ਸੀ ਮੇਰੀਆਂ ਲੱਤਾਂ ਕੰਮ ਨਹੀਂ ਕਰਦੀਆਂ, ਹੁਣ ਅੰਦਰੋਂ ਬੜਾ ਪੀਟੀ ਊਸ਼ਾ ਬਣਿਆ ਹੁਣ। ਦੇਖ ਦੇਖ, ਮੈਂ ਗੋਰਿਆ, ਮੈਂ ਤੈਨੂੰ ਮਨਾ ਕੀਤਾ ਸੀ ਮੇਰੇ ਨਾਲ ਮਜ਼ਾਕ ਨਾ ਕਰੀ, ਇਸ ਉਮਰ 'ਚ ਮੇਰੇ ਤੋਂ ਚੱਲ ਚੱਲਿਆ ਨਹੀਂ ਜਾਣਾ। ਉਹ ਪਰ ਹੋਇਆ ਕੀ? ਉਹ ਯਾਰ, ਅੰਦਰ ਤੋਂ ਖੁਸਰਾ ਹੈ। ਉਹ ਫਿਰ ਕੀ ਆਈ ਹੈ ਖੁਸਰਾ, ਤੂੰ ਵੀ ਤਾਂ ਰੋਟੀਆਂ ਹੀ ਸੇਕਣੀਆਂ ਨੇ। ਉਹ ਲੈ ਜਾ ਫੁਲਕੇ ਬੜੇ ਰਾੜ ਕੇ ਲਾਉਂਦਾ, ਨਾਲੇ ਨੱਚਣ ਤੋਂ ਪਹਿਲਾਂ ਜਿਵੇਂ ਤੇਰਾ ਢਾਬਾ ਤੇ ਕੰਮ ਕਰਦਾ ਰਿਹਾ। ਉਹ ਮੈਂ ਸਿਰਫ ਰੋਟੀਆਂ ਨਹੀਂ ਪਕਵਾਉਣੀਆਂ, ਮੈਂ ਆਪਣਾ ਵੰਸ਼ ਨਹੀਂ ਅੱਗੇ ਵਧਾਉਣਾ। ਓਏ ਜਾ, ਵੰਸ਼ ਅੱਗੇ ਵਧਾਉਣਾ ਸਾਲਿਆ, ਵੰਸ਼ ਅੱਗੇ ਵਧਾਉਣ ਨੂੰ ਨਿਰਣੇ ਕਾਲ ਜੇ ਕਮਾਂਡੋ ਕੈਪਸੂਲ ਖਾਂਦਾ ਰਿਹਾ। ਦੇਖ ਲੈ, ਦੇਖ ਜਿਹੜੀ ਤੂੰ ਨੌਸਰ ਮੇਰੇ ਨਾਲ ਕੀਤੀ ਹੈ ਨਾ, ਮੈਂ ਤੈਨੂੰ ਬਖਸ਼ਾਂਗਾ ਨਹੀਂ, ਮੈਂ ਤੈਨੂੰ ਦੇਖ ਲੂੰ ਗੋਰਿਆ। ਹਾਏ ਹਾਏ ਮੇਰੇ ਉਸਾਮਾ ਬਿਨ ਲਾਦੇਨ, ਤੇਰੀ ਰੋਟੀਆਂ ਪੱਕਦੀ ਕਰਦਿਆਂ ਆ ਜਾ, ਮੈਂ ਤੈਨੂੰ ਦੇਖੂੰਗਾ, ਮੈਂ ਦੇਖ ਲੂੰ ਗੋਰਿਆ। ਜਾ, ਵੱਡਾ ਆਇਆ ਗੋਰੇ ਨੂੰ ਵੇਖ ਲੂੰ। ਓਏ ਗੋਰਾ ਤਾਂ ਧਰਤੀ ਤੇ ਬੈਠ ਕੇ ਚੰਨ ਨੂੰ ਵੇਚ ਲਵੇ, ਓਏ ਰਨ ਕੀ ਚੀਜ਼ ਆ। ਵੱਡਾ ਆਇਆ ਸੀ ਲਾੜਾ, ਰਿਸ਼ਤਾ ਲੈਣ ਆਇਆ ਸੀ, ਪਜਾਮਾ ਦੇ ਕੇ ਜਾ ਰਿਹਾ। Thank you.
कॉलेज जावांगी। क्यों? उन्हें मिलन। मैं छोटू नू उहदे पिंड भेज के उन्हें कॉलेज बुलाया है। कदे वास्ते? पुछां ते सही, फैसले की इन्नी औखी घड़ी च उन्हें पासा क्यों वट लिया? हुण की फायदा प्रीति? फिर भी उन्हें कुछ सवालों के जवाब तो देने ही पैणगे। तो कुछ कह रहा है? हुण कुछ बचिया ते तू दस दे प्रीति। बहुत रो लिया प्रीति, कुछ अथरू मेरी विदाई ते सुटन लई बचा के रख ले। प्रीति, ए की बकवास कर रही है तू? केहो जा मजाक है? गुलाब दी एंगेजमेंट, ए हो ही नहीं सकदा। कह दे तू झूठ बोल रही है। काश शाशी, काश ए झूठ हुंदा, पर मैं अपने इन्हें टुकड़े हत्था नाल गुलाब नू तैयार कीता सी ओदी रिंग सेरेमनी ली। उस जिंदा लाश नू मैं आप सजाए। तू सच्ची गुलाब बारे गल कर रही है ना? नहीं प्रीति, नाले तू तो चंगी तरह जानती है कि गुलाब मेरे ना जरूर कुछ ना कुछ गलत होया। गुलाब ने किस तरह सबे मन, तेनू पूरा यकीन है कि गुलाब बदनसीबी नाल यही सच है? गुलाब फर्जा दी सूली चढ़ाई जा चुकी है। पर क्यों प्रीति? गुलाब दे इरादे तो चट्टान तो भी ज्यादा मजबूत सीगे। अचानक ये की हो गया? ते गुलाब ने मेनू खबर देनी भी जरूरी नहीं समझा। तेनू खबर? तेरा फोन मिला मिला के ओदी उंगलियां दे पोटे कस गए। पर भैड़िया, तू ते ओदा फोन भी नहीं चकिया। फोन? मेरा फोन गवाच गया सी प्रीति, ते फिर मेरी रिकॉर्डिंग। प्रीति प्रीति प्लीज, तू कुछ भी करके एक बारी मेरी गुलाब नाल गल करा दे। तेरी गुलाब हुन तेरी नहीं रही राजदीप, हुन किसी होर दी अमानत च। सोने दी एक अंगूठी पाके जे कोई सोचदा कि ओ मेरी गुलाब मेरे तो खोलेगा, ते मैं हरगिज नहीं होंदा वांगा। रत्ती पर दी अंगूठी, एक चुटकी संदूर ते मंगलसूत्र दे चार मनके औरत लई ओदी जिंदगी ते मायने बदल दिंदे ने राजदीप। कुछ भी कर प्रीति, मैनू एक बार मेरी गुलाब नाल मिला दे। ब्याह तो पहला साढ़े दोवां दा मिलना बहुत जरूरी है। शायद वो अपने सामने मैनू खड़ा वेख ओदी दुनिया नाल लड़न दी इच्छा शक्ति वध जाए। प्लीज प्रीति, मैं तेरा एहसान कदे नहीं भुलांगा। प्लीज एक बारी मैनू गुलाब नाल मिला दे। प्लीज प्लीज एक बारी मैनू ओदे नाल मिला दे। प्रीति प्लीज एक बारी मैनू ओदे नाल मिला दे। कह रही है जिन्हें आप कदे तकदीर नू नहीं मन्या सी, तू तो हमेशा यही कहती सी ना कि इंसान अपनी तकदीर आप लिख सकता है। मैं भूल गई सी कि मैं इंसान नहीं औरत हूं। आदन तो रस्मों रिवाज ते रिश्तियां दी गुलाम, मां बाप दी इज्जत ते भैन भरा दी जिम्मेदारी, मैं बेबस हो गई सी। पर उन्हां वादियां दा की गुलाब जेड़े तू मेरे नाल कीते सी? वो वादे पानी दी सतह ते लिखे सी, किसी पत्थर दे सीने ते नहीं। एक लहर उठी ते सब कुछ खत्म हो गया। तू मैनू बेवफा समझ के भुल जा। मैं प्यार दी बाजी इन्नी छेती नहीं हारांगा गुलाब। मेरा तेरा व्याह होवेगा, क्यों भी आज चल मेरे। मैनू एहो जी सलाह ना दे राज कि मैं सारी उम्र
अपने आप तो शर्मिंदा होंदी रहा। रात अंधेरे विच निकली हुई कुड़ी नू दिन दी रोशनी विच लोकी ताने मार मार के मार देते ने। तेरा मेरा बस इत्थों तक ही साथ सी। मेरिया दुआवां तेरे नाल ने। तेनू बहुत वड्डा गायक बनिया होया देखना मेरा सुपना सी। वो सुपना जरूर पूरा करी राज। सोनी जी कुड़ी देख के ब्याह कर ली ते मैनू भुल जाई। तेरा ये सुपना जरूर पूरा होवेगा गुलाब, पर मेरे आखरी साहां तक मैनू तेरी उड़ीक रवेगी। राजदीप दे मरदे दम तक कोई दूसरी कुड़ी गुलाब दी थां नहीं ले सकेगी। चंगा राज, एक कड़े उस देवी दे चरणां चढ़ा दे। वो औरत मेरी मजबूरी समझ जाएगी। मैं चलनी। एक बारी फिर सोच ले गुलाब। इस तो पहले कि अंजुआं दा हड़ सानू रोड़ के बदनामी दे समुंदर तक ले जाए। मैं विदा कर राज। इस वादे नाल अगले जन्म आपां फेर मिलांगे। जदों रब ने मिलाया मेरी जान, जदों रब ने मिलाया मेरी जान, जिंदे आपां फेर मिलांगे। जदों रब ने मिलाया मेरी जान, आपां दोवें फेर मिलांगे। इस जन्म जन्म जा अगले जहां जिंदे आपां फेर मिलांगे। जदों रब ने मिलाया मेरी जान, जिंदे आपां फेर मिलांगे। किथे नपिए लखां ने दीवारां दस केड़ी केड़ी टपिए होनी दियां पैड़ां दस किथे किथे नपिए। रब लैंदा ए हाले तां इम्तिहान, नी रब लैंदा ए हाले तां इम्तिहान, आपां दोवें फेर मिलांगे। इस जन्म जन्म जा अगले जहां जिंदे आपां फेर मिलांगे। जदों रब ने मिलाया मेरी जान, जिंदे आपां फेर मिलांगे। प्यार दियां रीतां सारे जग तों अवलियां,
मेम साहब आपका रूम और ये है टीवी। आप टीवी देखना चाहते हैं मेम साहब? आप पंजाबी है ना, पंजाबी चैनल लगा देता हूँ। एक ना जो पंजाबी गायकी ते तुहाडे दिलां विच हलचल मचा रहा है, आज उस फनकार नाल तुहानू रूबरू करा के सानू हार्दिक खुशी हो रही है। सो फ्रेंड्स मिलदे हां पंजाबी गायकी दे नवे चढ़े सूरज राजदीप गिल दे नाल। सत्रिका तो राजदीप जी, साढ़े प्रोग्राम मेल मिलाप विच तुहाडा हार्दिक स्वागत है जी। बहुत बहुत धन्यवाद। सब तो पहला साढ़े दर्शक ते तुहाडे फैंस जिन्हां विच मैं भी शामिल हाँ, ये जानना चाहते ने कि तुहाडी आवाज विच इन्ना सोच इन्ना दर्द क्यों है। मत पूछ मुझसे मेरे हाले दर्द का सबब, इसमें एक पर्दा नशी का भी नाम आता है। फिर भी साडे दर्शक ए जानना चाहते ने कि वो कौन है। सुख दिनी अख मेरी मुख देनी अथरू, ऐसा कोई वल सानू रोन दा सखा गया। सदा खुश रहे एहो ए दुआ मेरी, दुखां दी जागीर जो मेरे ना करा गे। राजदीप जी मैं ये चाहवांगी कि तुसी ये शेर साडे दर्शकां नू गा के सुनाओ। सुख दी नहीं अख मेरी मुख दी नहीं अथरू। तू क्यों अखां भर आई जान मेरी, किते हेर विचली कुड़ी तू ता नहीं जी? मैं ते बस ओ कोई गल नहीं, मैं ता मजाक करता सी, पर लगता है डूंगी चोट खादी लगती है इस आशिक ने किसी दे प्यार च। ਜਦੋਂ ਗਾਉਂਦਾ ਹੈ ਨਾ ਤਾਂ ਕਾਲਜੇ ਤੋਂ ਰੁੱਖ ਭਰ ਕੇ ਲੈ ਜਾਂਦਾ ਹੈ। ਰਾਜਦੀਪ ਜੀ ਤੁਸੀਂ ਆਪਣੀ ਪਹਿਲੀ ਸੀਡੀ ਆਪਾਂ ਪਰ ਆਪਾਂ ਸੁਹਾਗਰਾਤ ਵਾਲੇ ਦਿਨ ਕਿਉਂ ਕਿਸੇ ਟੁੱਟੇ ਦਿਲ ਆਸ਼ਿਕ ਦੇ ਅਫਸਾਨੇ ਸੁਣੀਏ। ਆ ਆਪਾਂ ਇਸ ਰਾਤ ਦੇ ਇੱਕ ਇੱਕ ਪਲ ਨੂੰ ਯਾਦਗਾਰ ਬਣਾਈਏ ਜੀ। ਮੈਂ ਪਲੀਜ਼ ਵਸਲ ਵਾਲੀ ਰਾਤ ਤੇ ਤੇਰਾ ਠਾਠਾ ਮਾਰਦਾ ਹੁਸਨ ओ गुलाब दी मां। हां जी आई। ओ मेरा कोट पैंट ता खड़ दे। तुसी काका जी दे नाल जा रहे हो? ओ कमाल करती है तू भाई, ओनु दिल्ली एयरपोर्ट तक ता छड़न जाना ही पैना है जी। ते रस्ते च मैं गलबात भी कर लूंगा भाई, गुलाब दे पेपर कदों तक तैयार हो जाणगे ते आपा भी कदों दी तैयारी रखिए। तुसी ठीक कहने हो ते नाले ओनु कह दियो के गुलाब साडे कालजे दा टुकड़ा है ते ओनु हमेशा संभाल के रखे ते प्यार नाल। ਮਲਾਈ ਵਰਗੇ ਹੱਥ ਕਿਹਦੇ ਆ? ਕੌਣ ਆ ਤੂੰ? ਜੇ ਮੈਂ ਇੱਕ ਫਰਿਆਦੀ। ਫਰਿਆਦੀ? ਫਿਰ ਬੈਠਾ ਕਿਉਂ ਆ, ਖੜਾ ਹੋ। ਮੈਂ ਖੜਾ ਹੀ ਆ ਜੀ। ਖੜਾ ਹੀ ਆ? ਹਾਏ ਮੇਰੇ ਰੱਬਾ, ਇਹ ਕਿਸ ਤਰ੍ਹਾਂ ਦੀ ਸ਼ਾਇ ਮੇਰੇ ਘਰੇ ਘਲਤੀ? ਕਿਤੇ ਕੋਈ ਨੰਨਾ ਫਰਿਸ਼ਤਾ ਤਾਂ ਨਹੀਂ ਭੇਜਤਾ ਮੈਨੂੰ ਲੈਣ ਲਈ? ਹਾਂ ਦੱਸ ਬਈ ਕਿਵੇਂ ਆਇਆ? ਜੀ ਲੋਕ ਕਹਿੰਦੇ ਆ ਕਿ ਤੁਸੀਂ ਬੜੇ ਕਮੀਨੇ ਹੋ ਜੀ। ਵੈਸੇ ਜ਼ਿਆਦਾਤਰ ਲੋਕਾਂ ਦਾ ਮੇਰੇ ਬਾਰੇ ਇਹੀ ਵਿਚਾਰ ਆ। ਉਹ ਕਹਿੰਦੇ ਆ ਵੀ ਤੁਸੀਂ ਬੜੇ ਘਟੀਆ ਕਿਸਮ ਦੇ ਇਨਸਾਨ ਹੋ। ਬੇਸ਼ੱਕ ਬੇਸ਼ੱਕ ਸਾਰਾ ਪਿੰਡ ਤੁਹਾਡੇ ਤੇ ਥੂ ਥੂ ਕਰਦਾ। ਕਰਦਾ ਵੀ ਕਰਦਾ, ਬਲਕਿ ਜਦੋਂ ਨਹੀਂ ਕਰਦਾ ਮੈਨੂੰ ਆਪ ਨੂੰ ਹੈਰਾਨੀ ਹੁੰਦੀ ਆ ਵੀ ਹੁਣ ਥੂ ਥੂ ਕਿਉਂ ਨਹੀਂ ਕਰਦਾ, ਕਿਤੇ ਸਾਲਿਆਂ ਦਾ ਥੁੱਕ ਤਾਂ ਨਹੀਂ ਮੁੱਕ ਗਿਆ? ਪਰ ਮੇਰੇ ਲਈ ਤਾਂ ਤੁਸੀਂ ਨਿਰਾ ਰੱਬ ਦਾ ਰੂਪ ਹੋ ਜੀ। ਰੱਬ ਦਾ ਰੂਪ? ਉਹ ਵੀ ਮੈਂ? ਹਾਂਜੀ
इलाके दे आशका वास्ते तुसी ब्रह्मा विष्णु महेश हो। वेखियो पतंदरा किते मार ही ना दई। इस दुनिया दिया सारिया कुड़िया द्वारा ठुकराए जलील कीते आशका चढ़िया नू जनानी सुख देण वाले महादानी दान वीर साक्षात करण हो तुसी। ए मैं की वेख रहा तुहाडियां अखां च हंजू उरिया। ऐप मेरियन नस्ल दे जीबो गरीब इंसान ए खुशी दे अथरू ने जी किसे बेल बूटे दे कच्चे टुटे फल फ्रूट तू पहली शाया जी ने मेरी तारीफ कीती आ। पर मैं तो तुहानू कुत्ता कमीना घटिया किस्म दा इंसान। नेवर माइंड नेवर माइंड। ऐ गिठ मुठिया बरादरी दे चेयरमैन इनियां सिफतां करके तू मेरे दिल दे तार हिला दित्ते ने। आ मैं तैनू दिल दे झूले ते बिठा के हिलोरे दियां। नहीं नहीं मैं पुंजे ही ठीक आ जी। नहीं अज मैनू रज के लाडियां पाडियां कर लैण दे। मैनू लगदा मैं किसे गलत घर दा कुंडा खड़का बैठा। जे खड़का ही लिया हुण पूरा कोऑपरेट करना सिख। मैं तां रात दे हनेरे च तां आया सी जिथे तुसी इन्नी दीन दुनिया दा पार उतारा कीता शायद मेरे मेचे दी वी कोई कुड़ी लभ दियो पर इत्थे तां पेचे ही पुट्ठे पै गए। बेटे लगदा तू मैनू गलत समझ लिया जी। इस ना समझ दुनिया च तू ही तां इक समझदार इंसान जिन्हें मेरे हुनर नू पहचानिया। पिंड वाले मेरे काम नू भावें लख माड़ा कहण थू थू करन पर मैनू पता कि मैं गरीब गुरबियां तियां भैणां नू लोड़वंदां दे लड़ ला के पुन्न दा काम कीता। पहला मैनू डर सी कि मेरे एडे फलाए बिजनेस नू मेथों बाद कौन संभालूगा पर हुण अज मैं खुश हाँ मैनू मेरा वारस मिल गया। आ तेनू मैं अपने सिंघासन ते बिठावां। ओ नहीं नहीं मैं धरती ते ठीक हाँ। की मतलब? ओ मैं तां धरती ते बह के चन्न वेचदियां रन की चीज है। ਇਹ ਤੇਰੀਆਂ ਸੁਕਾਤਾਂ ਤੇ ਇਹ ਇੱਕ ਚਿੱਠੀ ਰਾਜਦੀਪ ਨੇ ਤੇਰੇ ਲਈ ਭੇਜੀ ਹੈ। ਗੁਲਾਬ ਆਪਣੇ ਦੋਵਾਂ ਵਿੱਚ ਇੱਕ ਰਿਸ਼ਤਾ ਬਣਾਉਣ ਦਾ ਸੁਪਨਾ ਵੇਖਿਆ ਸੀ ਆਪਾਂ ਦੋਵਾਂ ਨੇ ਉਹ ਤਾਂ ਪੂਰਾ ਹੋ ਨਾ ਸਕਿਆ ਪਰ ਇੱਕ ਰਿਸ਼ਤਾ ਤਾਂ ਹਾਲੇ ਵੀ ਆਪਣੇ ਦੋਵਾਂ 'ਚ ਬਰਕਰਾਰ ਦੋਸਤੀ ਦਾ ਰਿਸ਼ਤਾ। ਉਸ ਰਿਸ਼ਤੇ ਦੇ ਨਾਤੇ कुछ चीज़ां तेनू भेज रहा कबूल करी रब हमेशा तेनू खुश रखे हमेशा तेनू हस्ती वस्ती देखन दा चाहवां राजदीप। प्रीति ਉਹਨੂੰ ਕਹੇ ਕਿਉਂ ਮੈਨੂੰ ਯਾਦ ਕਰ ਕਰਕੇ ਆਪਣੀ ਜ਼ਿੰਦਗੀ ਨੂੰ ਰੋ ਮਿਲਾ ਲਏ ਵਿਆਹ ਕਰਵਾ ਕੇ ਆਪਣੀ ਜ਼ਿੰਦਗੀ ਸਵਾਰ ਲਵੇ। ਮੈਨੂੰ ਨਹੀਂ ਲੱਗਦਾ ਗੁਲਾਬ ਕਿ ਉਸ ਦੀ ਜ਼ਿੰਦਗੀ 'ਚ ਕੋਈ ਹੋਰ ਕੁੜੀ ਆ ਸਕਦੀ ਹੈ। ਨਹੀਂ ਸੱਚ ਕੈਨੇਡੀ ਤੋਂ ਤੇਰੇ ਹਸਬੈਂਡ ਦਾ ਫੋਨ ਆਉਂਦਾ ਕਿ ਨਹੀਂ? ਮੈਨੂੰ ਤਾਂ ਨਹੀਂ ਆਇਆ ਸ਼ਾਇਦ ਡੈਡੀ ਨੂੰ ਆਉਂਦਾ ਹੋਏ। ਕਿ ਤੈਨੂੰ ਇੱਕ ਵਾਰ ਵੀ ਫੋਨ ਨਹੀਂ ਕੀਤਾ? ਗੱਲ ਸੁਣੋ ਜੀ ਜੇ ਕਾਕੇ ਨੇ ਫੋਨ ਨਹੀਂ ਕੀਤਾ ਤਾਂ ਤੁਸੀਂ ਉਹਨੂੰ ਫੋਨ ਲਾ ਕੇ ਵੇਖ ਲਓ ਜਿਹੜਾ ਉਹਨੇ ਫੋਨ ਨੰਬਰ ਦਿੱਤਾ ਸੀ। ਮੈਂ ਕੀਤਾ ਸੀ ਗੁਲਾਬ ਦੀ ਮਾਂ ਮੇਰਾ ਖਿਆਲ ਹੈ ਮੇਰੇ ਤੋਂ ਗਲਤ ਨੰਬਰ ਨੋਟ ਹੋ ਗਿਆ ਜਦੋਂ ਵੀ ਫੋਨ ਕਰਦਾ ਕੋਈ ਗੋਰਾ ਚੁੱਕਦਾ ਹੈ। ਪਰ ਤੂੰ ਫਿਕਰ ਨਾ ਕਰ ਉਹ ਆਪਣਾ ਕਰਨੈਲ ਹੈ ਨਾ ਉਹਦਾ ਮੁੰਡਾ ਕੈਨੇਡਾ ਵੈਨਕੂਵਰ ਆ ਮੈਂ ਉਹਦੀ ਡਿਊਟੀ ਲਾਤੀ ਹੈ ਉਹਨੂੰ ਐਡਰੈਸ ਦੇ ਦਿੱਤਾ ਉਹ ਸੰਡੇ ਨੂੰ ਉਸ ਐਡਰੈਸ 'ਤੇ ਜਾ ਕੇ ਖੁਦ ਪੜਤਾਲ ਕਰਕੇ ਸਾਨੂੰ ਖਬਰ ਕਰੂਗਾ। ਜਾ ਕੇ ਦੁਬਾਰਾ ਕੰਮ ਸੰਭਾਲਣਾ ਹੁੰਦਾ ਹੈ ਕਾਗਜ਼ ਪੱਤਰ ਬਣਾਉਣੇ ਪੈਂਦੇ ਨੇ ਜੇ ਉਹਦੇ ਕੋਲ ਕੋਈ ਤੁਹਾਨੂੰ ਦੇਣ ਨੂੰ ਖਬਰ ਹੋਊਗੀ ਤਾਂ ਹੀ ਫੋਨ ਕਰੂਗਾ ਨਾ। ਨਹੀਂ ਗੱਲ ਸੁਣ ਗੁਲਾਬ ਨੂੰ ਉਹਦਾ ਘਰ ਵਾਲਾ ਫੋਨ ਕਰਦਾ ਹੁੰਦਾ ਹੈ? ਜੀ ਨਹੀਂ ਇੱਥੋਂ ਜਾ ਕੇ ਉਹਨੇ ਗੁਲਾਬ ਨੂੰ ਇੱਕ ਵਾਰ ਵੀ ਫੋਨ ਨਹੀਂ ਕੀਤਾ। ਇਹ ਤੂੰ ਕੀ ਗੱਲ ਕਰ ਰਹੀ ਪ੍ਰੀਤੀ? ਹਾਂ ਦੀਪ ਕੈਨੇਡਾ ਜਾ ਕੇ ਗੁਲਾਬ ਦੇ ਹਸਬੈਂਡ ਦਾ ਹਾਲੇ ਤੱਕ ਕੋਈ ਕਿਸੇ ਨੂੰ ਵੀ ਫੋਨ ਨਹੀਂ ਆਇਆ ਘਰ 'ਚ ਸਾਰੇ ਬਹੁਤ ਟੈਂਸ ਨੇ। ਗੁਲਾਬ ਗੁਲਾਬ ਤਾਂ ਬਹੁਤ ਪਰੇਸ਼ਾਨ ਹੋਵੇਗੀ। ਇੰਜ ਲੱਗਦਾ ਹੈ ਦੀਪ ਜਿਵੇਂ ਉਸਨੂੰ ਜ਼ਿੰਦਗੀ ਜਿਉਣ ਦਾ ਚਾਅ ਹੀ ਨਾ ਰਹਿ ਗਿਆ ਹੋਵੇ। ਉਹਦੀਆਂ ਅਟਕੇਲੀਆਂ ਉਹਦੇ ਹਾਸੇ ਪਤਾ ਨਹੀਂ ਕਿੱਥੇ ਚਲੇ ਗਏ ਦੀਪ। ਉਹਨੂੰ ਵੇਖ ਕੇ ਕਲੇਜਾ ਬਾਹਰ ਨੂੰ ਆਉਂਦਾ ਹੈ। ਸੌਰੀ ਦੀਪ ਮੈਂ ਤੇਰਾ ਵੀ ਮੂਡ ਖਰਾਬ ਕਰ ਦਿੱਤਾ। ਨਹੀਂ ਨਹੀਂ ਪ੍ਰੀਤੀ ਤੂੰ ਚੰਗਾ ਕੀਤਾ ਕਿ ਮੈਨੂੰ ਦੱਸਤਾ। ਚੰਗਾ ਫਿਰ ਬਾਏ ਬਾਏ ਜੀ।
ਹੋਇਆ ਪੁੱਤਰ? ਸਭ ਠੀਕ ਤੇ ਹੈ? ਮਾਂ, ਗੁਲਾਬ ਦਾ ਹਸਬੈਂਡ ਜਦੋਂ ਦਾ ਵਿਆਹ ਕਰਕੇ ਕੈਨੇਡਾ ਵਾਪਸ ਗਿਆ, ਉਹਨੇ ਮੁੜ ਕੇ ਗੁਲਾਬ ਨੂੰ ਫੋਨ ਤੱਕ ਨਹੀਂ ਕੀਤਾ। ਹਾਏ ਰੱਬਾ, ਮੈਨੂੰ ਤਾਂ ਡਰ ਲੱਗ ਰਿਹਾ ਕਿਤੇ ਗੁਲਾਬ ਨਾਲ ਵੀ ਉਹ ਅਣਹੋਣੀ ਨਾ ਹੋ ਜਾਏ ਜਿਹੜੀ ਪੰਜਾਬ ਦੀਆਂ ਹਜ਼ਾਰਾਂ ਧੀਆਂ ਨਾਲ ਹੋ ਚੁੱਕੀ। ਵਿਆਹ ਕਰਕੇ ਅਮੈਰੀਕਾ ਕੈਨੇਡਾ ਦੇ ਲਾੜੇ ਕਦੇ ਕੁੜੀਆਂ ਦੀ ਮੁੜ ਕੇ ਸਾਰ ਵੀ ਨਹੀਂ ਲੈਂਦੇ, ਤੇ ਕੁੜੀਆਂ ਕੁੜੀਆਂ ਬੂਹੇ ਤੇ ਉਡੀਕਦੀਆਂ ਉਡੀਕਦੀਆਂ ਪੱਥਰ ਬਣ ਜਾਂਦੀਆਂ ਨੇ। ਉਹ ਗੁਲਾਬ ਦੀ ਮਾਂ, ਗੁਲਾਬ ਦੀ ਮਾਂ, ਗੁਲਾਬ ਦੀ ਮਾਂ, ਉਹ ਗੁਲਾਬ ਦੀ ਮਾਂ, ਕੀ ਹੋਇਆ ਜੀ? ਸਭ ਠੀਕ ਤੇ ਹੈ ਨਾ? ਹੋਰ ਕੁਝ ਵੀ ਠੀਕ ਨਹੀਂ ਹੈ, ਸਾਡੇ ਨਾਲ ਬਹੁਤ ਵੱਡਾ ਧੋਖਾ ਹੋਇਆ। ਕਟਰੈਲ ਤੇ ਮੁੰਡੇ ਦਾ ਫੋਨ ਆਇਆ ਸੀ, ਉਸ ਐਡਰੈਸ ਤੇ ਉਸ ਨਾਂ ਦਾ ਬੰਦਾ ਤਾਂ ਕਦੇ ਰਿਹਾ ਹੀ ਨਹੀਂ। ਹਾਏ ਮੇਰਿਆ ਰੱਬਾ, ਇਹ ਕੀ ਹੋ ਗਿਆ ਮੇਰੀ ਧੀ ਨਾਲ? ਤੇ ਤੂੰ ਹਾਲੇ ਗੁਲਾਬ ਨਾਲ ਗੱਲ ਨਾ ਕਰੀ, ਮੈਂ ਵਿਲਾ ਦੇਖ ਕੇ ਆਪ ਉਹਦੇ ਨਾਲ ਗੱਲ ਕਰਦਾ। ਮੰਮੀ ਜੀ, ਡੈਡੀ ਜੀ, ਛੇਤੀ ਆਓ, ਦੇਖੋ ਗੁਲਾਬ ਦੀ ਨੂੰ ਕੀ ਹੋ ਗਿਆ। ਕੀ ਹੋਇਆ? ਕੀ ਹੋਇਆ ਮੇਰੇ ਬੱਚੇ? ਕੀ ਹੋਇਆ? ਕੀ ਹੋਇਆ? ਅੱਖਾਂ ਖੋਲ ਗੁਲਾਬ। ਕੱਢੀ ਤੀ ਚਾਬੀ ਲੈ ਕੇ ਆ ਬੇਟਾ, ਤੇਰੀ ਦੀਦੀ ਨੂੰ ਡਾਕਟਰ ਕੋਲ ਲੈ ਕੇ ਜਾਣਾ ਪਏਗਾ। ਚਲ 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 ਗੁਲਾਬ, ਮੇਰੇ ਬੱਚੇ। ਬੈਠੋ ਪਲੀਜ਼, ਘਬਰਾਉਣ ਦੀ ਕੋਈ ਲੋੜ ਨਹੀਂ ਹੈ, ਅਸਲ ਵਿੱਚ ਤੁਹਾਡੀ ਬੇਟੀ ਮਾਂ ਬਣਨ ਵਾਲੀ ਹੈ। ਨਹੀਂ ਡਾਕਟਰ, ਨਹੀਂ, ਇਹ ਨਹੀਂ ਹੋ ਸਕਦਾ। ਰੱਬ ਮੇਰੀ ਬੇਟੀ ਨਾਲ ਇੰਨਾ ਜ਼ੁਲਮ ਨਹੀਂ ਕਰ ਸਕਦਾ। ਡਾਕਟਰ, ਨਹੀਂ ਚਾਹੀਦਾ ਸਾਨੂੰ ਇਹ ਬੱਚਾ, ਨਹੀਂ ਚਾਹੀਦਾ। ਪਲੀਜ਼ ਬੈਠੋ। ਕੀ ਗੱਲ, ਤੁਹਾਡੀ ਬੇਟੀ ਕੁਆਰੀ ਮਾਂ ਬਣਨ ਵਾਲੀ ਹੈ? ਨਹੀਂ ਡਾਕਟਰ, ਨਹੀਂ, ਉਹਦਾ ਘਰ ਵਾਲਾ ਉਹਨੂੰ ਛੱਡ ਕੇ ਪਤਾ ਨਹੀਂ ਕੈਨੇਡਾ ਦੀਆਂ ਕਿਹੜੀਆਂ ਗਲੀਆਂ 'ਚ ਗਵਾਚ ਗਿਆ। ਪਲੀਜ਼ ਡਾਕਟਰ, ਮੈਂ ਤੁਹਾਡੇ ਅੱਗੇ ਹੱਥ ਜੋੜਦਾ ਹਾਂ, ਬੱਚਾ ਕਰਾ ਦਿਓ, ਨਹੀਂ ਤਾਂ ਮੇਰੀ ਬੇਟੀ ਦੀ ਜ਼ਿੰਦਗੀ ਬਰਬਾਦ ਹੋ ਜਾਵੇਗੀ। ਮੇਰਾ ਪੇਸ਼ਾ ਮੈਨੂੰ ਜ਼ਿੰਦਗੀ ਬਚਾਉਣ ਦਾ ਸਬਕ ਸਿਖਾਉਂਦਾ ਹੈ, ਨਾ ਕਿ ਕਿਸੇ ਦੀ ਜ਼ਿੰਦਗੀ ਲੈਣ ਦਾ। ਤੁਸੀਂ ਇੰਨੇ ਪੜ੍ਹੇ ਲਿਖੇ ਹੋ ਕੇ ਵਿਦੇਸ਼ ਜਾਣ ਦੇ ਲਾਲਚ ਤੋਂ ਨਾ ਬਚ ਸਕੇ। ਤਿੜਕੇ ਸ਼ੀਸ਼ੇ ਜੋੜ ਜੋੜ ਨਾ ਵੇਖ ਦਿਲਾ, ਸਾਡੇ ਕੋਟੇ ਸੀ ਖੋਟੇ ਰਹਿਣੇ ਲੇਖ ਦਿਲਾ। ਘੜੀਆਂ ਜੋ ਬੀਤ ਗਈਆਂ ਪੜੀਆਂ ਨਾ ਜਾਂਦੀਆਂ, ਮੱਥੇ ਦੀਆਂ ਲਿਖੀਆਂ ਤੇ ਪੜੀਆਂ ਨਾ ਜਾਂਦੀਆਂ, ਬਣ ਜਾਂਦੀਆਂ ਨੇ ਝਾਂਜਰਾਂ ਜੰਜੀਰਾਂ, ਕਿਤੇ ਕਿਤੇ ਬਣ ਜਾਂਦੀਆਂ ਨੇ ਝਾਂਜਰਾਂ ਜੰਜੀਰਾਂ ਕਿਤੇ ਕਿਤੇ। ਤੈਨੂੰ ਵੀ ਨਹੀਂ ਪਤਾ, ਇਹ ਮੈਨੂੰ ਵੀ ਨਹੀਂ ਪਤਾ, ਮਾਤ ਦਿੰਦੀਆਂ ਨੇ ਦਿਲਾਏ ਲਕੀਰਾਂ ਕਿਤੇ ਕਿਤੇ। ਤੈਨੂੰ ਵੀ ਨਹੀਂ ਪਤਾ, ਇਹ ਮੈਨੂੰ ਵੀ ਨਹੀਂ ਪਤਾ, ਇਹ ਤੈਨੂੰ ਵੀ ਨਹੀਂ ਪਤਾ, ਇਹ ਮੈਨੂੰ ਵੀ ਨਹੀਂ ਪਤਾ। ਹਰ ਰਿਸ਼ਤੇ ਦਾ ਮੁੱਲ ਮੰਗਦਾ ਰਿਹਾ ਏ, ਫਰਜ਼ਾਂ ਦੀ ਸੂਲੀ ਉੱਤੇ ਟੰਗਦਾ ਰਿਹਾ ਏ। ਮੇਰੇ ਵਾਲਾ, ਹਰ ਰਿਸ਼ਤੇ ਦਾ ਮੁੱਲ ਮੰਗਦਾ ਰਿਹਾ ਏ, ਫਰਜ਼ਾਂ ਦੀ ਸੂਲੀ ਉੱਤੇ ਟੰਗਦਾ ਰਿਹਾ ਏ। ਬਿਨਾਂ ਰਾਂਝਿਆਂ ਤੋਂ ਰੋਂਦੀਆਂ ਨੇ ਹੀਰਾਂ ਕਿੱਥੇ ਕਿੱਥੇ, ਕਿਤੇ ਤੈਨੂੰ ਵੀ ਨਹੀਂ ਪਤਾ, ਇਹ ਮੈਨੂੰ ਵੀ ਨਹੀਂ ਪਤਾ, ਇਹ ਤੈਨੂੰ ਵੀ ਨਹੀਂ ਪਤਾ, ਤੇ ਮੈਨੂੰ ਵੀ ਨਹੀਂ ਪਤਾ।
पता नहीं किन्ने टुकड़े लिखे ने लेखा विच मेरे किन्ने दुखड़े लिखे ने दिल दे पता नहीं किन्ने टुकड़े लिखे लेखा विच मेरे किन्ने दुखड़े लिखे ने लेके जाने गिया सानू तकदीरा किते किते लेके ਤਕਦੀਰਾਂ ਕਿੱਥੇ ਕਿੱਥੇ ਤੈਨੂੰ ਵੀ ਨਹੀਂ ਪਤਾ ਇਹ ਮੈਨੂੰ ਵੀ ਨਹੀਂ ਪਤਾ ਇਹ ਤੈਨੂੰ ਵੀ ਨਹੀਂ ਪਤਾ ਇਹ ਮੈਨੂੰ ਵੀ ਨਹੀਂ ਪਤਾ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਬਾਈ ਸਤਿ ਸ਼੍ਰੀ ਅਕਾਲ ਕੀ ਹਾਲ ਆ ਤੇਰਾ ਠੀਕ ਆ ਬਾਪੂ ਠੀਕ ਹੈ ਹਾਂਜੀ ਮਾਂ ਤਕੜੀ ਆ ਹਾਂਜੀ ਹਾਂਜੀ ਤੁਸੀਂ ਮੈਨੂੰ ਪਛਾਣ ਲਿਆ ਬਾਈ ਪਛਾਣਿਆ ਤਾਂ ਨਹੀਂ ਛੋਟਿਆ ਐਵੇਂ ਝੂਠ ਬੋਲੀਏ ਮੈਂ ਜੀ ਰੁਲਦੂ ਦਾ ਮੁੰਡਾ ਓ ਰੁਲਦੂ ਦਾ ਮੁੰਡਾ ਲੈ ਫੇਰ ਤਾਂ ਆਪਣਾ ਹੀ ਨਿਕਲਿਆ ਇਹ ਭਲਾ ਰੁਲਦੂ ਕਿਨਾਂ ਕਾ ਜੀ ਰੁਲਦੂ ਰੁਲਦੂ ਬੱਕਰੀਆਂ ਵਾਲਾ ਬੱਕਰੀਆਂ ਵਾਲਾ ਰੁਲਦੂ ਹੁਣ ਯਾਦ ਆਇਆ ਆ ਗਿਆ ਜੀ ਯਾਦ ਇੰਨਾ ਵੀ ਯਾਦ ਨਹੀਂ ਆਇਆ ਯਾਰ ਆ ਤੇਰੀ ਮਾਂ ਦਾ ਨਾਂ ਕੀ ਹੈ ਭਲਾ ਮੂਰਤੀ ਮੂਰਤੀ ਰੁਲਦੂ ਕੀ ਮੂਰਤੀ ਤੈਨੂੰ ਇੱਕ ਗੱਲ ਦੱਸਾਂ ਤੇਰੇ ਹਮੇਸ਼ਾ ਜ਼ਿੰਦਗੀ 'ਚ ਕੰਮ ਆਊ ਹਾਂਜੀ ਅੱਗੇ ਤੋਂ ਜਦੋਂ ਵੀ ਕਿਸੇ ਨਾਲ ਕਦੇ ਜਾਣ ਪਛਾਣ ਕਰਾਈਏ ਹਮੇਸ਼ਾ ਪਹਿਲਾਂ ਮਸ਼ਹੂਰ ਚੀਜ਼ ਦਾ ਨਾਂ ਦੱਸੀਦਾ ਹੁਣ ਰੁਲਦੂ ਤਾਂ ਕੀ ਗਦੌੜਾ ਫੇਰਿਆ ਉਹਨੂੰ ਵਿਚਾਰੇ ਨੂੰ ਕੌਣ ਜਾਣਦਾ ਬਈ ਮੂਰਤੀ ਸੁਣਿਆ ਸਾਡੇ ਪਿੰਡ ਤਾਂ ਕੀ ਆਲੇ ਦੁਆਲੇ ਦੇ ਪਿੰਡਾਂ 'ਚ ਵੀ ਉਹਦੇ ਹੁਸਨ ਦੇ ਚਰਚੇ ਆ ਬਈ ਕਿਆ ਬਾਤ ਹੈ ਸੁਣਿਆ ਮਾਂ ਦੀ ਧੀ ਪਿੰਡੋਂ ਪਹਿਲੀ ਬੱਸ ਚਲੀ ਜਾਂਦੀ ਆ ਸ਼ਹਿਰ ਨੂੰ ਅਤੇ ਅਖੀਰਲੀ ਮੁੜਦੀ ਆ ਐਂ ਵੀ ਥੋੜ੍ਹੋ ਡੀ ਸੀ ਐਸ ਪੀ ਤੱਕ ਪਹੁੰਚ ਹੈ ਤੁਹਾਡੇ ਨਾਲੋਂ ਜ਼ਿਆਦਾ ਚੱਲਦੀ ਆ ਬਈ ਚੱਲਣੀ ਆ ਮਰੂਤੀ ਜੋ ਹੋਈ ਮੇਰਾ ਮਤਲਬ ਮੂਰਤੀ ਜੋ ਹੋਈ ਚੰਗਾ ਹੁਣ ਤੂੰ ਚੱਲ ਫਿਰ ਸਤਿ ਸ਼੍ਰੀ ਅਕਾਲ ਜੀ ਉਹ ਸਤਿ ਸ਼੍ਰੀ ਅਕਾਲ ਅਤੇ ਸਤਿ ਸ਼੍ਰੀ ਅਕਾਲ ਸਹੀ ਆ ਆਪਣੀ ਮਾਂ ਨੂੰ ਪਿਆਰ ਦਾ ਹੀ ਮੇਰਾ ਲੋਕਾਂ ਦੀਆਂ ਕੁੜੀਆਂ 3 ਮਹੀਨੇ ਨਹੀਂ ਪੈਂਦੇ ਭੁੱਗ ਵਸਦੀਆਂ ਨੇ ਕੈਨੇਡਾ ਜਾ ਕੇ ਇਹ ਪਤਾ ਨਹੀਂ ਕਿਹੋ ਜਿਹੇ ਮਾੜੇ ਲੇਖ ਲਿਖਾ ਕੇ ਜੰਮੀ ਹੈ ਬੈਠੀ ਹੈ ਘਰਦਿਆਂ ਦੀ ਛਾਤੀ 'ਤੇ ਮੂੰਹ ਦਿਲਣ ਨੂੰ ਤੇਰੀ ਵੀ ਤਾਂ ਗਲਤੀ ਹੈ ਅਮਰੋ ਮੁੰਡੇ ਦੀ ਚੰਗੀ ਤਰ੍ਹਾਂ ਪੁੱਛ ਪੜਤਾਲ 'ਤੇ ਕਰ ਲੈਂਦੀ ਰਿਸ਼ਤੇ ਪੁੱਛ ਪੜਤਾਲ ਕਰਕੇ ਕੀਤੇ ਜਾਂਦੇ ਨੇ ਨਿਭਣਾ ਨਿਭਾਉਣਾ ਇਹ ਸਭ ਤਕਦੀਰਾਂ ਦੇ ਖੇਲ ਹੁੰਦੇ ਨੇ ਭਾਬੀ ਜੀ ਪਤਾ ਨਹੀਂ ਕਿਹੜੇ ਚੰਦਰੇ ਦੀ ਗੁੜਤੀ ਦਿੱਤੀ ਹੋਈ ਆ ਕੁੜੀ ਨਾ ਘਰਦੀ ਰਹੀ ਨਾ ਘਾਟਦੀ ਰਹੀ ਵਾਹ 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 ਅਮਰ ਕੁਰੇ ਵਾਹ ਸਦਕੇ ਜਾਵਾਂ ਤੇਰੇ ਇਸ ਅੰਦਾਜ਼ ਤੇ ਇੰਨੀ ਛੇਤੀ ਤਾਂ ਰਾਜਨੇਤਾ ਵੀ ਰੰਗ ਨਹੀਂ ਬਦਲਦੇ ਜਿੰਨੀ ਛੇਤੀ ਤੂੰ ਰੰਗ ਬਦਲਿਆ ਮੇਰੀ ਜਾਨ ਚੌਧਰੀ ਚੌਧਰੀ ਕਿੱਥੋਂ ਦਾ ਚੌਧਰੀ ਕਿਹੜਾ ਚੌਧਰੀ ਰਾਜਗੜ੍ਹ ਸਟੇਟ ਦਾ ਮਾਲਕ ਚੌਧਰੀ ਰਣਵੀਰ ਸਿੰਘ ਅਸਮਾਨਾਂ ਦੀਆਂ ਬੁਲੰਦੀਆਂ ਤੋਂ ਜ਼ਮੀਨ ਤੇ ਆ ਕੇ ਬੈਠ ਗਿਆ ਸਿਰਫ ਇਸ ਉਮੀਦ ਨਾਲ ਕਿ ਸ਼ਾਇਦ ਕਦੇ ਤੂੰ ਮੇਰੇ ਪਿਆਰ ਦੀ ਕਦਰ ਕਰੇਂਗੇ ਤੇ ਘਰ ਵਾਪਸ ਆ ਜਾਏਗੀ ਲੋਕਾਂ ਦੇ ਘਰ ਵਸਾਉਣ ਦੇ ਠੇਕੇ ਲੈਣ ਵਾਲੀਏ ਆਪਣਾ ਘਰ ਤਾਂ ਤੂੰ ਵਸਾ ਨਾ ਸਕੀ ਹੋਰਾਂ ਦੇ ਘਰ ਕਿੱਦਾਂ ਵਸਾਏਗੀ ਇੱਕ ਗੱਲ ਯਾਦ ਰੱਖੀ ਅਮਰੋ ਇਸ ਮਾਸੂਮ ਦਾ ਦਿਲ ਤੋੜ ਕੇ ਚੈਨ ਦੀ ਨੀਂਦ ਤੈਨੂੰ ਵੀ ਨਸੀਬ ਨਹੀਂ ਹੋਊਗੀ ਅਜੇ ਵੀ ਮੇਰੇ ਦਿਲ ਵਿੱਚ ਤੇਰਾ ਪਿਆਰ ਜਿਉਂਦਾ ਆਪਣਾ ਸਮਾਨ ਚੁੱਕ ਤੇ ਇੱਜ਼ਤ ਨਾਲ ਮੇਰੇ ਪਿੱਛੇ ਪਿੱਛੇ ਆ ਜਾ ਤੇ ਆਪਣਾ ਘਰ ਵਸਾ ਲੈ ਰੁਕ ਜਾ ਅਮਰੋ ਨਾ ਜਾ ਇਹਨੂੰ ਨਾ ਰੋਕ ਪਾਪੀ ਸਾਲਾਂ ਦਾ ਭੁੱਲਿਆ ਕੋਈ ਘਰ ਪਰਤਣਾ ਚਾਹੇ ਤਾਂ ਉਹਨੂੰ ਪਰਤ ਲੈਣ ਦੇ ਗੁਲਾਬ ਮੇਰੇ ਲਈ ਇੱਕ ਰਿਸ਼ਤਾ ਆਇਆ ਹੈ ਮੇਰੀ ਭੈਣ ਮੈਂ ਤੈਨੂੰ ਦੱਸ ਨਹੀਂ ਸਕਦੀ ਮੈਂ ਕਿੰਨੀ ਖੁਸ਼ ਹਾਂ ਕਿੰਨੇ ਸਾਲਾਂ ਬਾਅਦ ਤੇਰੀ ਹਾਸੀ ਸੁਣੀ ਹੈ ਗੁਲਾਬ ਮੇਰੇ ਕੰਨ ਤੇਰੀ ਹਾਸੀ ਸੁਣਨ ਲਈ ਤਰਸ ਗਏ ਸੀ ਤੇ ਮੈਂ ਇਹ ਵਿਆਹ ਵੀ ਤੇਰੇ ਕਰਕੇ ਕਰਾਉਣ ਲੱਗੀ ਹਾਂ ਕਿ ਸ਼ਾਇਦ ਮੈਂ ਤੇਰੀਆਂ ਖੁਸ਼ੀਆਂ ਵਾਪਿਸ ਲੈ ਆਵਾਂ ਮੇਰੀਆਂ ਖੁਸ਼ੀਆਂ ਕੀ ਮਤਲਬ ਮਤਲਬ
ਮੈਂ ਤੈਨੂੰ ਕਿਵੇਂ ਸਮਝਾਵਾਂ? ਐਸਾ ਕੀ ਕਰਨ ਜਾ ਰਹੀ ਹੈ ਪ੍ਰੀਤੀ, ਜਿਹੜਾ ਮੇਰੇ ਨਾਲ ਅੱਖ ਮਿਲਾਉਣ ਤੋਂ ਵੀ ਝਿਜਕ ਰਹੀ ਹੈ? ਫੇਰ ਕੀ ਹੋਇਆ ਜੇ ਮੇਰੇ ਲਾੜੇ ਦੀ ਉਮਰ 60 ਸਾਲ, ਪਰ ਮੈਂ ਕੈਨੇਡਾ ਤੇ ਚਲੀ ਜਾਵਾਂਗੀ ਨਾ? ਤੂੰ 60 ਸਾਲ ਦੇ ਸਿਰਫ ਕੈਨੇਡਾ ਜਾਣ ਲਈ? ਤੇਰਾ ਦਿਮਾਗ ਤੇ ਠੀਕ ਹੈ? ਮੇਰੇ ਹਾਲ ਤੋਂ ਤੂੰ ਕੋਈ ਸਬਕ ਨਹੀਂ ਸਿੱਖਿਆ? ਤੇਰਾ ਇਹ ਹਾਲ ਕਰਨ ਵਾਲੇ ਨੂੰ ਹੀ ਤੇ ਲੱਭਣ ਜਾ ਰਹੀ ਹਾਂ ਮੈਂ ਕੈਨੇਡਾ। ਕੈਨੇਡਾ 'ਚ ਉਹ ਕਿਤੇ ਵੀ ਲੁਕਿਆ ਬੈਠਾ ਹੋਵੇ, ਉਹਨੂੰ ਇੱਕ ਵਾਰ ਲੱਗ ਕੇ ਤੇਰੇ ਪੈਰਾਂ 'ਚ ਜ਼ਰੂਰ ਲੈ ਕੇ ਆਵਾਂਗੀ। ਤੂੰ ਮੇਰੀ ਖਾਤਰ? ਪ੍ਰੀਤੀ, ਮੈਂ ਤੈਨੂੰ ਇਹੋ ਜਿਹੀ ਕੁਰਬਾਨੀ ਹਰਗਿਜ਼ ਨਹੀਂ ਦੇਣ ਦਿਆਂਗੀ। ਹੁਣ ਤੇ ਬੋਲੀ ਲੱਗ ਚੁੱਕੀ ਏ, ਲਾੜੇ ਦਾ ਮੁੱਲ ਪੈ ਚੁੱਕੀ ਏ, ਪੇਸ਼ਗੀ ਦਿੱਤੀ ਜਾ ਚੁੱਕੀ ਏ, ਪਰ 60 ਸਾਲ ਦਾ ਬੁੱਢਾ ਕਿਉਂ ਪ੍ਰੀਤੀ, ਕਿਉਂ ਆਪਣੀ ਸੋਨੇ ਵਰਗੀ ਜਵਾਨੀ ਨੂੰ ਦਾਗ ਲਾ ਰਹੀ ਏ? ਮੈਂ ਤੇਰੀ ਵਰਗੀ ਅਮੀਰ ਨਹੀਂ ਆ। ਘੱਟ ਪੈਸਿਆਂ 'ਚ ਕੈਨੇਡਾ ਜਾਣਾ ਹੋਵੇ ਤਾਂ ਬੁੱਢੇ ਜਾਂ ਦਹਾਜੂ ਹੀ ਮਿਲਦੇ ਨੇ ਭੈਣੇ ਮੇਰੀਏ। ਮੈਂ ਤੇਰੇ ਅੱਗੇ ਹੱਥ ਜੋੜਨੀਆਂ ਪ੍ਰੀਤੀ, ਤੇਰੇ ਪੈਰ ਫੜਨੀਆਂ। ਮੈਂ ਆਪਣੇ ਦੁੱਖਾਂ ਦਾ ਬੋਝ ਬੜੀ ਮੁਸ਼ਕਿਲ ਚੁੱਕ ਰਹੀ ਹਾਂ ਪ੍ਰੀਤੀ। ਤੂੰ ਆਪਣੇ ਦੁੱਖਾਂ ਦਾ ਭਾਰ ਮੇਰੇ ਮੋਢਿਆਂ 'ਤੇ ਨਾ ਪਾ ਪ੍ਰੀਤੀ, ਮੈਂ ਟੁੱਟ ਜਾਵਾਂਗੀ, ਮੈਂ ਟੁੱਟ ਜਾਵਾਂਗੀ। ਚੁੱਪ ਕਰ ਜਾ ਮੇਰੀ ਭੈਣੇ, ਨਾ ਤੂੰ ਫਿਕਰ ਨਾ ਕਰ, ਤੂੰ ਟੈਨਸ਼ਨ ਨਾ ਲੈ, ਬਸ ਮੇਰੇ ਵਿਆਹ 'ਚ ਨੱਚਣ ਦੀਆਂ ਤਿਆਰੀਆਂ ਕਰ। ਚੰਗਾ, ਮੈਂ ਚੱਲਦੀ ਹਾਂ। ਓ ਮੇਰੇ ਰੱਬਾ, ਹੁਣ ਮੈਂ ਕੀ ਕਰਾਂ? ਗੁਲਾਬ, ਤੁਸੀਂ ਠੀਕ ਤਾਂ ਹੋ ਨਾ? ਰਾਜ, ਪਲੀਜ਼ ਪ੍ਰੀਤੀ ਨੂੰ ਰੋਕ ਲੈ। ਰਾਜ, ਉਹ ਮੇਰੇ ਵਾਸਤੇ ਇੱਕ 60 ਸਾਲ ਦੇ ਬੁੱਢੇ ਨਾਲ ਵਿਆਹ ਕਰਨ ਜਾ ਰਹੀ ਹੈ ਤਾਂ ਕਿ ਮੇਰੇ ਪਤੀ ਨੂੰ ਕੈਨੇਡਾ ਜਾ ਕੇ ਲੱਭ ਸਕੇ। ਤੂੰ ਕੁਛ ਵੀ ਕਰ, ਪਲੀਜ਼ ਉਹਨੂੰ ਰੋਕ ਲੈ। ਮੈਂ ਹੁਣੇ ਪ੍ਰੀਤੀ ਨੂੰ ਫੋਨ ਕਰਦਾ। ਪਰ ਗੁਲਾਬ, ਤੁਹਾਨੂੰ ਤਾਂ ਚੰਗੀ ਤਰ੍ਹਾਂ ਪਤਾ, ਪ੍ਰੀਤੀ ਤੁਹਾਡੇ ਲਈ ਵਿਆਹ 'ਤੇ ਕੀ ਆਪਣੀ ਜਾਨ ਤੱਕ ਵੀ ਦੇ ਸਕਦੀ। ਕਿੰਨੀ ਜ਼ਿੱਦੀ ਹੈ ਉਹ, ਅਗਰ ਉਹਨੇ ਵਿਆਹ ਕਰਾਉਣ ਦੀ ਠਾਣ ਲਈ ਹੈ ਤਾਂ ਉਹ ਕਰਾ ਕੇ ਹੀ ਰਹੇਗੀ। ਖੜੇ ਹੋ ਜਾਈਏ। ਮੰਗਲਮ ਭਗਵਾਨ ਵਿਸ਼ਨੂੰ ਮੰਗਲਮ ਕਰੋ, ਮੰਗਲਮ ಅಚ್ಯುತಂ ಕೇಶವಂ ರಾಮನಾರಾಯಣಂ ಕೃಷ್ಣದಾಮೋದರಂ ವಾಸುದೇವಂ ಜಾನಕೀನಾಯಕಂ ರಾಮಚಂದ್ರಂ ಭಜೆ। ಅಚ್ಯುತಂ ಕೇಶವಂ ಹರೋ। ਇੰਸਪੈਕਟਰ ਸਾਹਿਬ, ਇਹ ਮਾਜਰਾ ਕੀ ਹੈ? ਤੁਸੀਂ ਕੌਣ? ਜਿਸ ਕੁੜੀ ਦਾ ਵਿਆਹ ਹੋ ਰਿਹਾ ਉਹ ਮੇਰੀ ਮੂੰਹ ਬੋਲੀ ਪੈ ਰਹੀ। ਮੈਨੂੰ ਬੜੇ ਅਫਸੋਸ ਨਾਲ ਤੁਹਾਨੂੰ ਦੱਸਣਾ ਪੈ ਰਿਹਾ ਕਿ ਇਸ ਲਾੜੇ ਨੇ ਤੁਹਾਡੀ ਭੈਣ ਨਾਲ ਜਿਹੜਾ ਵਿਆਹ ਕੀਤਾ ਹੈ ਉਸ ਤੋਂ ਪਹਿਲਾਂ ਇਸ ਕੁੜੀ ਨਾਲ
ਬਠਿੰਡੇ ਦੇ ਵਿੱਚ ਇੱਕ ਮਹੀਨਾ ਪਹਿਲਾਂ ਵੀ ਵਿਆਹ ਕੀਤਾ ਸੀ 15 ਲੱਖ ਰੁਪਏ ਨਗਦ ਵਿੱਚ। ਹਾਲ ਕਰਨ ਵਾਲੇ ਨੂੰ ਹੀ ਤੇ ਲੱਭਣ ਜਾ ਰਹੀ ਹਾਂ ਮੈਂ ਕੈਨੇਡਾ। ਕੈਨੇਡਾ 'ਚ ਉਹ ਕਿਤੇ ਵੀ ਲੁਕਿਆ ਬੈਠਾ ਹੋਵੇ, ਉਹਨੂੰ ਇੱਕ ਵਾਰ ਲੱਭ ਕੇ ਤੇਰੇ ਪੈਰਾਂ 'ਚ ਜ਼ਰੂਰ ਲੈ ਕੇ ਆਵਾਂਗੀ। ਇਹ ਗੁਲਾਬ ਕੌਣ ਹੈ? ਇਹ ਤੁਹਾਡੀ ਸਹੇਲੀ ਇੱਕ ਤੁਹਾਡੇ ਵਾਸਤੇ ਚਿੱਠੀ ਛੱਡ ਗਈ, ਤੁਸੀਂ ਇਹਨੂੰ ਪੜ੍ਹ ਲਓ, ਬਾਅਦ ਵਿੱਚ ਤੇ ਪੁਲਿਸ ਰਿਕਾਰਡ 'ਚ ਰਹਿਣੀ ਹੈ। ਗੁਲਾਬ ਮੈਨੂੰ ਮਾਫ ਕਰੀ, ਇਸ ਤੋਂ ਬਿਨਾਂ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ ਸੀ। ਮੇਰੇ ਨਾਲ ਵਾਅਦਾ ਕਰ, ਜੋ ਮੈਂ ਨਾ ਕਰ ਸਕੀ ਉਹ ਤਾਂ ਜ਼ਰੂਰ ਕਰੇਂਗੀ। ਕੈਨੇਡਾ ਜਾ ਕੇ ਉਹਨੂੰ ਲੱਭ ਕੇ ਆਪਣੇ ਦੁੱਖਾਂ ਅਤੇ ਮੇਰੇ ਖੂਨ ਦਾ ਹਿਸਾਬ ਜ਼ਰੂਰ ਲਈ। ਤੇਰੀ ਪ੍ਰੀਤੀ। ਰਾਜ, ਮੈਂ ਕੈਨੇਡਾ ਜਾਣਾ ਚਾਹੁੰਦੀ ਹਾਂ। ਕੈਨੇਡਾ? ਕੈਨੇਡਾ ਕੀ ਕਰਨ ਗੁਲਾਬ? ਪ੍ਰੀਤੀ, ਮੇਰੇ ਬੱਚੇ ਅਤੇ ਮੇਰੇ ਪਰਿਵਾਰ ਦੀਆਂ ਖੁਸ਼ੀਆਂ ਦੇ ਦੁਸ਼ਮਣ ਨੂੰ ਲੱਭਣ, ਉਸ ਤੋਂ ਮੇਰੀ ਅੱਖ 'ਚੋਂ ਡਿੱਗ ਕੇ ਹਰ ਇੱਕ ਹੰਝੂ ਦਾ ਹਿਸਾਬ ਲੈਣ, ਪ੍ਰੀਤੀ ਦੇ ਖੂਨ ਦਾ ਹਿਸਾਬ ਲੈਣ। ਜੋ ਕੰਮ ਪ੍ਰੀਤੀ ਕਰਨਾ ਚਾਹੁੰਦੀ ਸੀ ਉਹ ਹੁਣ ਮੈਂ ਕਰਾਂਗੀ। ਗੁਲਾਬ, ਕੈਨੇਡਾ ਜਾਣਾ ਸੌਖਾ ਨਹੀਂ, ਤੈਨੂੰ ਤਾਂ ਪਤਾ ਹੀ ਕਿ ਕੈਨੇਡਾ ਦਾ ਵੀਜ਼ਾ ਬੜੀ ਮੁਸ਼ਕਿਲ ਨਾਲ ਮਿਲਦਾ। ਮੈਨੂੰ ਨਹੀਂ ਪਤਾ ਰਾਜ, ਤੂੰ ਕੁਛ ਵੀ ਕਰ, ਮੈਂ ਕੈਨੇਡਾ ਜਾਣਾ ਹੈ। ਠੀਕ ਹੈ ਗੁਲਾਬ, ਆਪਾਂ ਕੋਸ਼ਿਸ਼ ਕਰਾਂਗੇ। ਰਾਜ, ਦੇਖਿਓ ਕੀ ਲਿਖਿਆ। ਮਤਲਬ ਉਹਨਾਂ ਨੇ ਤੈਨੂੰ ਵੀਜ਼ਾ ਦੇਣ ਤੋਂ ਇਨਕਾਰ ਕਰ ਦਿੱਤਾ। ਕਿਉਂ? ਕਿਉਂਕਿ ਉਹਨਾਂ ਨੂੰ ਸ਼ੱਕ ਹੈ ਕਿ ਅਗਰ ਤੂੰ ਕੈਨੇਡਾ ਗਈ ਤਾਂ ਵਾਪਸ ਇੰਡੀਆ ਨਹੀਂ ਆਵੇਂਗੀ। ਜ਼ਿਆਦਾਤਰ ਲੋਕ ਇੱਦਾਂ ਹੀ ਕਰਦੇ ਨੇ। ਵਾਪਸ ਇੰਡੀਆ ਨਹੀਂ ਆਵਾਂਗੀ? ਇਹ ਕੀ ਬਕਵਾਸ ਹੈ? ਮੈਂ ਹੁਣੇ ਜਾ ਕੇ ਆਫੀਸਰ ਨੂੰ ਮਿਲਣੀ ਆ। ਗੁਲਾਬ, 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 ਮਾਸੂਮਾ ਦੇ ਜ਼ਖਮਾਂ ਤੇ ਨਮਕ ਛਿੜਕਣ ਲਈ ਕੈਨੇਡਾ ਗਵਰਨਮੈਂਟ ਨੇ ਤੁਹਾਨੂੰ ਇੰਡੀਆ ਭੇਜਿਆ? ਕਿਸੇ ਇਨਸਾਨ ਦੇ ਇਮੋਸ਼ਨਸ ਤੇ ਦੁੱਖਾਂ ਨਾਲ ਤੁਹਾਨੂੰ ਕੋਈ ਵਾਸਤਾ ਨਹੀਂ? ਇਨਕਾਰ ਕਰਨ ਤੋਂ ਪਹਿਲੇ ਕਿਸੇ ਦੇ ਦੁੱਖਾਂ ਦੀ ਦਾਸਤਾਨ ਤੇ ਸੁਣ ਲਿ
I'll narrate you the whole story. ਮੈਂ ਤੇ ਗੁਲਾਬ ਕਾਲਜ ਵਿੱਚ ਇਕੱਠੇ ਪੜ੍ਹਦੇ ਸੀ। ਇੱਕ ਦੂਜੇ ਨੂੰ ਬਹੁਤ ਪਿਆਰ ਕਰਦੇ ਸੀ ਅਤੇ ਵਿਆਹ ਕਰਾਉਣ ਤੋਂ ਬਾਅਦ ਖੂਬਸੂਰਤ ਜ਼ਿੰਦਗੀ ਬਿਤਾਉਣ ਦੇ ਸੁਪਨੇ ਵੇਖਦੇ ਸੀ। ਲੇਕਿਨ ਇਹਦੇ ਮਾਂ ਪਿਓ ਕਿਸੇ ਵੀ ਤਰ੍ਹਾਂ ਕੈਨੇਡਾ ਵਸਣ ਦੇ ਲਾਲਚ ਵਿੱਚ ਉਹਨਾਂ ਨੇ ਸਾਡੇ ਸਾਰੇ ਸੁਪਨੇ ਚੱਕਣਾ ਚੂਰ ਕਰਤੇ ਅਤੇ ਇਹਦਾ ਵਿਆਹ ਕੈਨੇਡੀਅਨ ਸਿਟੀਜ਼ਨ ਨਾਲ ਕਰਤਾ। ਉਹ ਮੁੰਡਾ ਇਹਦੇ ਨਾਲ ਵਿਆਹ ਕਰਕੇ ਇਹਨੂੰ ਬੱਚੇ ਦੀ ਮਾਂ ਬਣਾ ਕੇ ਇੱਕ ਵਾਰ ਜੋ ਕੈਨੇਡਾ ਪਰਤਿਆ ਉਹ ਮੁੜ ਕੇ ਵਾਪਸ ਇੰਡੀਆ ਨਹੀਂ ਆਇਆ। ਅਤੇ ਗੁਲਾਬ 4 ਸਾਲ ਤੱਕ ਉਹਨੂੰ ਉਡੀਕਣ ਤੋਂ ਬਾਅਦ ਹੁਣ ਆਪ ਕੈਨੇਡਾ ਜਾ ਕੇ ਉਹਨੂੰ ਲੱਭਣਾ ਚਾਹੁੰਦੀ ਹੈ। Disgusting. Canada is a big country. How will you find him? Sir, ਮੈਨੂੰ ਇੱਕ ਮਹੀਨੇ ਵਾਸਤੇ ਕੈਨੇਡਾ ਜਾਣ ਦਿਓ। ਮੈਂ ਇੱਥੇ ਇੱਕ ਸਕੂਲ ਟੀਚਰ ਹਾਂ। ਕੈਨੇਡਾ ਵਿੱਚ ਵਸਣਾ ਤੇ ਕੀ, ਹੁਣ ਤਾਂ ਮੈਨੂੰ ਕੈਨੇਡਾ ਦੇ ਨਾਂ ਤੋਂ ਵੀ ਨਫ਼ਰਤ ਹੈ। ਮੈਂ ਪੰਜਾਬ ਦੇ ਹਰ ਮਾਂ ਬਾਪ ਨੂੰ ਇਹੋ ਵਾਸਤਾ ਪਾਉਂਦੀ ਹਾਂ ਕਿ ਕੈਨੇਡਾ ਦੇ ਨਾਂ 'ਤੇ ਆਪਣੀਆਂ ਧੀਆਂ ਦੀ ਬਲੀ ਨਾ ਦਿਓ। ਪਤਾ ਨਹੀਂ ਕਿੰਨੀਆਂ ਮਾਸੂਮ ਕੁੜੀਆਂ ਦੀ ਕਬਰਗਾਹ ਬਣ ਗਿਆ ਤੁਹਾਡਾ ਇਹ ਕੈਨੇਡਾ। No, no. It's a beautiful country. You'll see it yourself. Good luck. Hey, ਸੱਚੇ ਪਾਤਸ਼ਾਹ, ਮੈਂ ਜਿਸ ਕੰਮ ਲਈ ਕੈਨੇਡਾ ਜਾ ਰਹੀ ਹਾਂ ਮੈਨੂੰ ਆਪਣੇ ਮਕਸਦ ਵਿੱਚ ਕਾਮਯਾਬੀ ਬਖਸ਼ੀ। ਮੇਰਾ ਨਾਮ ਦਲਜੀਤ ਸਿੰਘ ਗਿੱਲ ਹੈ। ਮੈਂ ਰਾਜਦੀਪ ਦਾ ਅੰਕਲ। ਉਹਨੇ ਮੈਨੂੰ ਤੁਹਾਡੇ ਆਉਣ ਦੀ ਖਬਰ ਕੀਤੀ ਸੀ ਔਰ ਇਹ ਵੀ ਕਿਹਾ ਸੀ ਕਿ ਜਿੰਨੀ ਵੀ ਹੋ ਸਕੇ ਮੈਂ ਤੁਹਾਡੀ ਮਦਦ ਕਰਾਂ। ਸ਼ੋਰ, ਆਈ ਵਿਲ ਡੂ ਇਟ। ਵੈਲਕਮ ਟੂ ਕੈਨੇਡਾ। ਹੈਲੋ, ਚਲੋ ਪਹਿਲਾਂ ਆਪਾਂ ਘਰ ਚੱਲਦੇ ਹਾਂ। ਆਰਮੀ 'ਚੋਂ ਰਿਟਾਇਰ ਹੋਣ ਤੋਂ ਬਾਅਦ ਮੈਂ ਇੱਥੇ ਆ ਕੇ ਵਸ ਗਿਆ। ਭਾਵੇਂ 10 ਸਾਲ ਹੋ ਗਏ ਨੇ ਮੈਨੂੰ ਰਿਟਾਇਰ ਹੋਏ, ਪਰ ਇਸ ਵਰਦੀ ਨਾਲ ਮੈਨੂੰ ਪਿਆਰ ਉਨਾ ਹੀ ਹੈ ਜਿੰਨਾ ਪਹਿਲਾਂ ਸੀ। ਬਸ ਇਹ ਸਮਝ ਲਓ ਇਹ ਮੇਰੀ ਦੂਜੀ ਚਮੜੀ ਹੈ। ਕੀ ਸੋਚ ਰਹੇ ਹੋ ਬੇਟਾ? ਮੇਰੇ ਕੰਨਾਂ ਵਿੱਚ ਕਾਉਂਸਲਰ ਦੇ ਬੋਲ ਗੂੰਜ ਰਹੇ ਨੇ। ਉਹਨਾਂ ਨੇ ਮੈਨੂੰ 1 ਮਹੀਨੇ ਦਾ ਵੀਜ਼ਾ ਦੇਣ ਵੇਲੇ ਕਿਹਾ ਸੀ। ਟ੍ਰਸਟਿੰਗ ਯੂ, I will issue you a visa for a month and I expect you will return on time without overstaying illegally in Canada. Otherwise, we would lose the confidence and faith in all other innocent girls like you. Pata nahi inne vadde sheher vich oh kithe chupya baitha hovega, eh nanni ji jaan naal ohnu kivve labbangi? Fikar na karo beta, ਜਿਨ੍ਹਾਂ ਦੇ ਇਰਾਦੇ ਪੱਕੇ ਤੇ ਬੁਲੰਦ ਹੁੰਦੇ ਨੇ ਮੰਜ਼ਿਲ ਆਪਣੇ ਆਪ ਉਹਨਾਂ ਦੇ ਸਾਹਮਣੇ ਆ ਕੇ ਖੜੀ ਹੋ ਜਾਂਦੀ ਹੈ। ਅਨਜਾਨ ਜਿਆਂ ਕਿਸ ਮੋੜ ਤੇ ਸਾਨੂੰ ਲੈ
कदम ते ठोकर खा दिए सब टूटिया टूटिया लगदा है हुण है जिंदगी दे जुए विच सब लुटिया लुटिया सानू ले आया ए रावाने अनजान जैया किस मोड़ ते सानू ले आया एक पैसा ते एक परदेसी ए किसे दे यार ना हुंदे ने कागज दी बेड़ी नाल दिला कदे सागर पार ना सानू ले आया ए रावाने अनजान जैया किस मोड़ ते सानू ले आया वाहिगुरु जी का खालसा वाहिगुरु जी की फतेह प्यारी साध संगत जीओ बाहर खड़ी एक बीबी ते उहदा बच्चा जिहदे हत्थ विच एक फोटो भी है वो पंजाब तो आए ने इस बीबी दे नाल एक बहुत ही मंदभागी गल हुई है कैनेडा च वसे एक नौजवान ने उहदे नाल शादी करके उहदी जिंदगी दे नाल खिलवाड़ करके कदे वापस मूँह नहीं दिखाया जिस किसी माई भाई नूं उहदा कोई भी खुरा खोज मिले वह फौरन इस गुरद्वारा साहब दे विच उहदी सूचना देण अते उस दुष्ट दे नाल किसी किस्म की कोई भी रोटी बोटी की सांझ ना रखण जिसने कैनेडा वर्गे इस खूबसूरत देश का नाम बदनाम किया है अते अपनी पंजाबी कौम के मत्थे ते कलंक का टिक्का लाया आओ अज सारे रल मिल के अरदास करिए कि इस अबला ते मासूम कुड़ी की अर्ज कबूल होवे अते उदी तलाश पूरी होवे अरदास बिघन न को रागता गुड़ पे अरदास रखवाला गोविंद राय भगत की रास बिघन न को सिमर सिमर पूर्ण प्रभु कार्य पैरास करतारपुर करता बसे संतम के पास विघ्न न को तोटना
चरण कमल मन तन बसे प्रभ अपार विघ्न न को रुक जाओ Young lady, good luck. Thank you. Please, मेरी मदद करो. मैंनू यकीन है, तुसी अनानु जान दे हो. मैं तोड़िया थी यहाँ वर्गियाँ. तुसी गुरुद्वारा साहब खड़े हो. झूठ ना बोले हो. मैं सारी उम्र तुहानू दुआवां देवांगी. Please, मेरे दसो एक कित्थे ने. We'll be right back.
कीता? क्यों कीता तू ऐसा कुछ मेरे नाल? गुलाब, मैं बस तेनू इत्थे बुलाउण ही लग्या सी। ओ, ते तू मैनू इत्थे बुलाउण ही लग्या सी? ते जेड़ी बदनसीब दी जिंदगी इत्थे खराब कीती है, उन्हूं मेरी जगह पंजाब भेजण वाला सी। नहीं, ए तां ओह शायद तू मैनू जानदा नहीं है कौन है। शायद तेरे कोल मेरी किसी भी गल का जवाब नहीं, ते मेरे कोल इस तो वधिया कोई जवाब नहीं। मेरी एक बारी गल सुन, मेरी गल सुन प्लीज। गुलाब प्लीज मेरी गल तो सुन, एक मिनट प्लीज, मैंने एक मिनट बोलने का मौका तो दे। गुलाब प्लीज मेरी गल सुन, गुलाब प्लीज। तेनू की पता के पक्के होने लिए थे की करना पैंदा है? इन्ना बड़ा धोखा, हे रब्बा, ए पापी मेरे प्यार मेरे विश्वास नाल इन्ना बड़ा खिलवाड़ करता रहा, ते तू चुप चाप देखता रहा, क्यों रब्बा क्यों क्यों क्यों? एक ही कर रही है तू, किथे चली है? मैं किथे चली हूँ? मैं भला किथे क्यों जावांगी? मेरा अपना घर, फिर मैं अपना सामान क्यों पैक कर रही हूँ? जिस रूम जाना चाहिए वो जावे। गेट आउट, गेट आउट! की हो गया तेनू? तेरा दिमाग ठीक है? दिमाग? आज ही तो दिमाग ठीक होया, आज सब कुछ साफ हो गया। तेरा रात में नींद विच बुड़बुड़ाना, त्रप त्रप के उठना, पागला मांग इधर उधर देखना, जिवें तेरी कोई चोरी फड़ी गई हो, जिन्हें तेरे पापा का बोझ तेरे जमीर तो चुकया ना जा रहा हो। आज सब कुछ साफ हो गया, सब कुछ। मैनू तो डॉक्टर ने कहा सी मैं कदे मां नहीं बन सकती, पर तू तू इन्ने सोने बच्चे का बाप हुंदा होया भी निपुता है, निपुता है, निपुता है, निपुता है। जो 5 साल कैनेडा विच रह के तू समझते है कि तू शैतान बन गया, ता मैं ता अपना पहला साई इस धरती ते लिया। मैं कोई ओ मासूम गुलाब नहीं जिसनु तू फड़िया सुंगया ते चुके कूड़े दे ढेर ते सुट दिता। मैं तेरे हर जुलम दा जवाब तेरी भाषा विच देना मैं चंगी तरह जान दिया। छड़ नु, लीव मी, छड़। 911, what's your emergency? Hello? Hello, ma'am? Hello, ma'am? Hello, are you there? Hello? आसमान तेरे वास्ते बहुत उच्चा है, ते जमीन तेरे वास्ते खत्म हो चुकी है। तेरी भलाई ऐसे विच है कि तू अपने आप नू पुलिस दे हवाले कर। तू कौन है? तू मेरा रास्ता क्यों रोकिया? मैं इस खूबसूरत मुल्क अपनी कर्म भूमि का बशिंदा हाँ, जिसकी इज्जत नू तू तार तार कर दिता। तू सारे कैनेडा विच रहिंदे पंजाबियों के मत्थे ते कलंक का टिक्का लाया। तू तो मासूम कुड़िया के अरमाना का खून किया। बकवास बंद कर, ते हुण जान दे मैनू। देश का दुश्मन होवे या समाज का, वतन दे सिपाही तो अज तक कोई भी बच के नहीं जा। Thank you.
You're under arrest, sir. Anything you say can be held against you in the court of law. Please stay calm. Stay calm. ਮੈਨੂੰ ਮਾਫ ਕਰ ਦੇ ਭੈਣ, ਮੈਂ ਕੁਝ ਨਹੀਂ ਸੀ ਜਾਣਦੀ ਇਹ ਇੰਡੀਆ 'ਚ ਤੇਰੀ ਜ਼ਿੰਦਗੀ ਬਰਬਾਦ ਕਰ ਚੁੱਕੇ। ਮੈਂ ਕੁਝ ਵੀ ਨਾ ਜਾਣਦੇ ਹੋਏ ਇੱਥੇ ਦੇ ਪਾਪਾ ਦੀ ਭਾਗੀਦਾਰ ਬਣ, ਮੈਨੂੰ ਮਾਫ ਕਰ ਦੇ ਭੈਣ। ਨਾਲੇ ਇੱਕ ਬੇਨਤੀ ਹੋਰ ਹੈ, ਜੇ ਹੁਣ ਤੂੰ ਇੱਥੇ ਕੈਨੇਡਾ ਆਈ ਗਈ ਹੈ ਤਾਂ ਇੱਥੇ ਹੀ ਰੁਕ ਜਾ, ਤੇਰੀ ਅਤੇ ਤੇਰੇ ਬੱਚੇ ਦੀ ਜ਼ਿੰਦਗੀ ਸੰਵਰ ਜਾਊਗੀ। ਤੇਰੀ ਕੈਨੇਡਾ ਰਹਿ ਕੇ ਕਿੰਨੀ ਕੁ ਜ਼ਿੰਦਗੀ ਸੰਵਰ ਗਈ ਭੈਣੇ। ਪੱਲੇ ਇਨਸਾਨ ਨੂੰ ਇੱਕ ਮਹੀਨੇ ਦੇ ਅੰਦਰ ਅੰਦਰ ਇੰਡੀਆ ਵਾਪਸ ਆਉਣ ਦਾ ਵਾਅਦਾ ਕੀਤਾ। ਮੇਰੀ ਤਲਾਸ਼ ਪੂਰੀ ਹੋਈ, ਹੁਣ ਮੈਂ ਚੱਲਦੀ ਹਾਂ। ਧੀਏ, ਇਹਦੇ ਵਿੱਚ ਮੇਰੀ ਧੀ ਦੇ ਮੈਰਿਜ ਦੇ ਪੇਪਰ ਨੇ, ਇਹ ਦਿਖਾ ਕੇ ਤੈਨੂੰ ਕੋਰਟ ਵਿੱਚੋਂ ਡਿਵੋਰਸ ਮਿਲ ਜੂਗਾ। ਇਸ ਪਾਪੀ ਨਾਲੋਂ ਤੂੰ ਆਪਣਾ ਨਾਂ ਅਲੱਗ ਕਰਕੇ ਆਪਣੀ ਜ਼ਿੰਦਗੀ ਵਧੀਆ ਤਰੀਕੇ ਨਾਲ ਜੀਵੀ। ਮੇਰੀਆਂ ਦੁਆਵਾਂ ਤੇਰੇ ਨਾਲ ਨੇ ਭੈਣ ਜੀ। ਇੱਕ ਅਣਜਾਣ ਕੁੜੀ ਦੇ ਲਈ ਤੁਸੀਂ ਆਪਣੀ ਧੀ ਦਾ ਘਰ ਬਰਬਾਦ ਕਰਕੇ ਜੋ ਇਨਸਾਫ ਕੀਤਾ ਹੈ, ਉਸ ਦੀ ਮਿਸਾਲ ਕਿਤੇ ਨਹੀਂ ਮਿਲਣੀ। ਧੰਨ ਹੋ ਤੁਸੀਂ, ਇਹ ਫੌਜੀ ਤੁਹਾਡੇ ਹੌਸਲੇ ਤੇ ਜਜ਼ਬੇ ਨੂੰ ਸੈਲੂਟ ਕਰਦਾ। ਚਲੋ ਬੇਟਾ, ਏਅਰਪੋਰਟ ਜਾਣ ਦਾ ਟਾਈਮ ਹੋ ਗਿਆ। ਸਾਰੇ ਹਾਲਾਤ ਅਤੇ ਸਾਰੇ ਸਬੂਤ ਜਾਣਨ ਤੋਂ ਬਾਅਦ ਮੈਂ ਗੁਲਾਬਜੀਤ ਕੌਰ ਅਤੇ ਜਗਜੀਤ ਸਿੰਘ ਵਾਸੀ ਕੈਨੇਡਾ ਵਿੱਚ ਤਲਾਕ ਦਾ ਐਲਾਨ ਕਰਦਾ ਹਾਂ। ਗੁਲਾਬ, ਮੈਨੂੰ ਮਾਫ ਕਰ ਦੇ। ਨਹੀਂ ਭੂਆ ਜੀ, ਇੰਝ ਨਾ ਕਰੋ। ਇਸ ਦੇ ਗੁਨਾਹ ਮਾਫ ਕਰਨ ਦੇ ਕਾਬਿਲ ਨਹੀਂ, ਪਰ ਅੱਜ ਜਿਸ ਨੇ ਤੇਰੇ ਤੋਂ ਮਾਫੀ ਮੰਗ ਕੇ ਆਪਣੇ ਵਕਾਰ ਤੋਂ ਉੱਚਾ ਕੰਮ ਕਰਨ ਦੀ ਕੋਸ਼ਿਸ਼ ਕੀਤੀ, ਇਸ ਨਾ ਸਮਝ ਨੂੰ ਮਾਫ ਕਰ ਦੇ ਬੇਟੇ। ਮੈਂ ਤੇਰੀ ਗੁਨਾਹਗਾਰ, ਤੈਨੂੰ ਸੱਚਾ ਪਿਆਰ ਜਾਂ ਤਾਂ ਪ੍ਰੀਤੀ ਨੇ ਕੀਤਾ ਸੀ ਜਾਂ ਫਿਰ ਉਸ ਮੁੰਡੇ ਨੇ। ਮੇਰਾ ਕਸੂਰ ਗੁਲਾ ਜਾਤੀ ਹੈ, ਅੱਜ ਸਾਡੀ ਖੁਦਗਰਜ਼ੀ ਤੈਨੂੰ ਰੋਕ ਨਹੀਂ ਸਕੇਗੀ। ਦੀਪ ਨਾਲ ਵਿਆਹ ਕਰਾ ਤੇ ਪਹਿਲੀ ਗੁਲਾਬ ਵਾਂਗ ਹਮੇਸ਼ਾ ਹੱਸਦੀ ਵਸਦੀ ਰਹੇ। ਨੈਣਾ